सत श्री अकाल जी, मैं स्वाति विरक ते पंजाब टीवी लाइव देख रहे सारे दर्शकों का प्रोग्राम इमी फॉर यू ते बहुत बहुत स्वागत है जी। हाँ जी, इमी फॉर यू, इमीग्रेशन फॉर यू, जिस विच असीं गलबात करांगे कि किवें शेफ, नर्स, मोटो मकैनिक ते कुक दे विच तुसीं ऑक्यूपेशन दे थ्रू तुसीं जिहड़ी पीआर जिहड़ी तुसीं लै सकदे हो। पर सब तो पहला जे असीं कोर्स नूं सब तो पहला असीं गल करांगे कि कई सानू जिहड़े कमेंट्स आए ने फॉलोअर्स तो, यानी कि साडे जिहड़ी ऑडियंस तो, कि असी जिहड़ा इमीग्रेशन जिहड़ा प्रोग्राम है असी क्यों नहीं कीता। उहदे लई बहुत बहुत माफ़ी है जी। उहदा रीज़न यह है कि साडे जिहड़े माइग्रेशन कंसल्टेंट अजय बांसल जी, उहनां दी सेहत थोड़ी ठीक नहीं सी, जिस कारण सानू जिहड़ा प्रोग्राम सी उह कैंसल करना पिया। उहदे लई बहुत बहुत माफ़ी है जी। असी अपना प्रोग्राम अगे शुरू करांगे ते नाल नाल अजय जी तो उहनां दी जिहड़ी है हाल चाल भी पुछांगे कि उह किवें फील कर रहे ने। पर बहुत बहुत धन्यवाद साड़ी ऑडियंस का, जिन्होंने सानू सपोर्ट किया ते पेशेंस रखिया, ते उहदे वास्ते बहुत बहुत धन्यवाद जी। हाँ जी जी, प्रोग्राम शुरू करन तो पहला ऑडियंस दे लई एक क्वेश्चन, एक सवाल भी है जी। जे इस टॉपिक दे रिलेटेड तुहाडी कोई भी क्वेरी है तो तुसीं सानू फेसबुक ते कमेंट कर सकदे हो। ते इस दे नाल नाल ही जे तुसीं माइग्रेशन कंसल्टेंट बांसल इमीग्रेशन तो अजय बांसल जी दे नाल गलबात करना चाहुंदे हो तो उन्हों का नंबर है जी 03-9602-1330। तो जे तुम उन्होंने मिलना चाहते हो तो एड्रेस है जी 701/343 लिटल कॉलिन स्ट्रीट मेलबर्न 3000। हाँ जी जी, तो देर ना करते हुए गलबात करते हाँ तो टॉपिक नू जी है डिस्कशन करते हाँ साडे कंसल्टेंट से साडे जिहड़े गैसट है अजय बांसल जी दे नाल, ते उन्हों का जी आया आखते हाँ। सत श्री अकाल अजय जी। सत श्री अकाल जी, ते एक बार फिर तो बहुत बहुत स्वागत है प्रोग्राम इमीग्रेशन फॉर यू ते। प्रोग्राम नूं असीं अगे वधावांगे, पर इस तो पहला तुहाडा हाल चाल पुछ लिया जावे जी। जिवें कि सारे जाने काफ़ी कंसर्न सी तुहाडी सेहत नाल, सानू काफ़ी जवाब भी जिहदे जिहड़ी साडी ऑडियंस सी सानू भेज रहे सी कि क्यों नहीं असीं प्रोग्राम कीता। जे तुसीं प्लीज़ थोड़ा जिहा साडी ऑडियंस नूं दस्सो। ठीक है जी, मेरी एक्चुअली सर्जरी हुई सी जी, तां मेरे जॉ दे विच थोड़ी सिस्ट सीगी ते उन्हें रिमूव कराने के लिए एक माइनर सर्जरी सी जी, जिदे लिए मैं 2 वीक का बैड रेस्ट लेना पे जी। जी जी, हजे भी मैं लगता है कि अजय जी जे सही तरह पूरी तरह रिकवर नहीं हुए, पर फिर भी देखो थोड़े जे क्वेश्चन ने उन्होंने जवाब देने वो हजे भी स्टूडियो तक पहुँचे ने। तो असी गलबात करांगे जी अज के टॉपिक रिलेटिड कि किवें शेफ, कुक, नर्स ते ऑटोमोटिव जी ऑक्यूपेशन ने असी उन्होंने पीआर लै सकते जी। अजय जी, हाँ जी, क्योंकि जेडे अपने पंजाबी भाईचारा जी, इंडियन भाईचारा जी, अपने मोस्टली जेडे ट्रेड कोर्स करते हैं जी, अपना कुक, अपने मोस्टली बंदे शेफ, कुक, मोटर मकैनिक या नर्स होंगे ने, तो ही सोचा भी इन्हों के उत्ते स्पैशली इन्हों के उत्ते ही प्रोग्राम किया जाए एक, ताकि ज़्यादा बंद, क्योंकि हर एक साढ़े को मोस्टली इनकुआरी इस चीज़ की है जी। जी जी, क्योंकि कई जेडे प्रोफेसनल भी कर रहे हैं, चाहे अकाउंटेंट ने, चाहे MBA कर रहे हैं, वो भी कितने ना कितने पैरल एक ट्रेड कोर्स कुक शेफ या ਉਹਦਾ ਲੈ ਕੇ ਮਤਲਬ ਕਿ ਪੀਆਰ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਸਾਡੇ ਕੋਲ ਮੇਨ ਇਨਕੁਆਇਰੀ ਵੀ ਇਹਦੀ ਆ, ਤਾਂ ਇਹ ਸੋਚਿਆ ਵੀ ਇੱਕ ਪ੍ਰੋਗਰਾਮ ਇਹਦੇ ਉੱਤੇ ਕਰਦੇ ਹਾਂ ਜੀ, ਡੈਫੀਨੇਟਲੀ, ਕਿਉਂਕਿ ਕਾਫੀ ਇਹ ਜਿਹੜਾ ਕਿਹਾ ਜਾ ਸਕਦਾ ਕਿ ਬਰਨਿੰਗ ਜਿਹੜਾ ਟੌਪਿਕ ਹੈ। ਹਾਂਜੀ ਹਾਂਜੀ ਬਿਲਕੁਲ, ਤੇ ਨਾਲ ਨਾਲ ਟੌਪਿਕ ਆਫ ਕਨਵਰਸੇਸ਼ਨ ਵੀ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਕਾਫੀ ਜਿਹੜਾ ਕਾਫੀ ਦਿਨਾਂ ਤੋਂ ਮੈਨੂੰ ਵੀ ਯਾਦ ਹੈ ਜਦੋਂ ਮੈਂ ਐਜ਼ ਏ ਸਟੂਡੈਂਟ ਆਈ ਸੀ ਤੇ ਉਦੋਂ ਵੀ ਜਿਹੜਾ ਸ਼ੈਫ ਦਾ ਸੀ ਕੋਰਸ, ਉਦੋਂ ਵੀ ਜਿਹੜਾ ਆਕਿਊਪੇਸ਼ਨ ਅਵੇਲੇਬਲ ਸੀ, ਤੇ ਹੈਰਾਨੀ ਦੀ ਗੱਲ ਹੈ ਕਿ ਹਜੇ ਵੀ ਜਿਹੜਾ ਇਹ ਕੋਰਸ ਜਿਹੜਾ ਹੈ ਕਿ ਆਕਿਊਪੇਸ਼ਨ ਪੀਆਰ ਦੀ ਲਿਸਟ ਵਿੱਚ ਹੈ। ਬਿਲਕੁਲ ਹੈਗਾ ਜੀ, ਇਹਦੀ ਇੱਕ ਅਨਐਂਡਿੰਗ ਡਿਮਾਂਡ ਹੈ ਜੀ, ਕਿਉਂਕਿ ਜੇ ਕਿਤੇ ਨਾ ਕਿਤੇ ਆਪਾਂ ਕਹਿੰਦੇ ਵੈਸਟਰਨਾਈਜੇਸ਼ਨ ਹੋ ਰਹੀ ਹੈ ਜੀ, ਲੋਕ ਘਰੇ ਰੋਟੀਆਂ ਨਹੀਂ ਬਣਾਉਂਦੇ, ਬਾਹਰ ਖਾਂਦੇ ਨੇ, ਤਾਂ ਕਿਤੇ ਨਾ ਕਿਤੇ ਰੈਸਟੋਰੈਂਟ ਦੇ ਕੁੱਕ ਦੇ ਸ਼ੈਫ ਦੀ ਡਿਮਾਂਡ ਰਹਿਣੀ ਹੈ। ਜੀ ਜੀ, ਤੇ ਇੱਕ ਦੂਸਰਾ ਇੱਕ ਵੱਡਾ ਰੀਜ਼ਨ ਆ ਜੀ, ਇਹਦਾ ਸ਼ੈਫ ਦਾ ਕੰਮ ਆ ਜੀ, ਇੱਕ ਪ੍ਰੋਪਰ ਦੇਖੀਏ ਬਹੁਤ ਜ਼ਿਆਦਾ ਸਟ੍ਰੈਸਫੁਲ ਕੰਮ ਆ ਜੀ, ਛੋਟੇ ਜਿਹੇ ਮਤਲਬ ਕਿ ਥਾਂ ਦੇ ਵਿੱਚ ਰਹਿ ਕੇ ਜੇ ਆਪਾਂ ਕੁੱਕਾਂ ਦਾ ਆਪਾਂ ਮਤਲਬ ਕਿ ਇੰਨਾ ਮਿਹਨਤ ਕਰਨੀ ਪੈਂਦੀ ਹੈ, ਸ਼ੈਫ ਬਣ ਕੇ ਹੋਰ ਔਖਾ, ਕਿਉਂਕਿ ਤੁਹਾਨੂੰ ਅੱਗੇ ਕੁੱਕ ਨੂੰ ਮੈਨੇਜ ਕਰਨਾ ਪੈਂਦਾ, ਤਾਂ ਬਹੁਤ ਲੋਕ ਇੰਡਸਟਰੀ ਦੇ ਵਿੱਚ ਰਹਿੰਦੇ ਨਹੀਂ ਜੀ, ਤੋਂ ਮੂਵ ਆਨ ਹੋ ਜਾਂਦੇ ਨੇ, ਇਸ ਕਰਕੇ ਇਹਦੀ ਡਿਮਾਂਡ ਹਮੇਸ਼ਾ ਬਣੀ ਰਹਿੰਦੀ ਹੈ। ਜੀ ਜੀ, ਤੇ ਕਹਿ ਸਕਦੇ ਹਾਂ ਕਿ ਇਹ ਜਿਹੜੇ ਕੋਰਸ ਨੇ, ਇਹ ਜਿਹੜੇ ਆਕੂਪੇਸ਼ਨ ਨੇ ਕਾਫੀ ਕਾਫੀ ਇੰਪੋਰਟੈਂਟ। ਬਿਲਕੁਲ, ਬਾਕੀ ਦੂਸਰੀ ਗੱਲ ਮੈਂ ਕਹਿੰਦਾ, ਜਿਹੜੇ ਦੂਸਰੀਆਂ ਆਕੂਪੇਸ਼ਨ ਜੇ ਕੋਈ ਵੀ ਆਕੂਪੇਸ਼ਨ ਜਿਵੇਂ ਪੇਂਟਿੰਗ ਆ ਜਾਂ ਕਾਰਪੈਂਟਰੀ ਆ ਜਾਂ ਵੈਲਡਿੰਗ ਆ, ਆਪਾਂ ਇਹਨਾਂ ਨੂੰ ਅਗਲੀ ਵਾਰ ਕਵਰ ਕਰਾਂਗੇ ਤਾਂ ਆਪਾਂ ਛੱਡ ਨਹੀਂ ਰਹੇ, ਪਰ ਐਂ ਵੀ ਸਾਰਾ ਕੁਝ ਜਿਵੇਂ ਮੈਂ ਪਿਛਲੀ ਵਾਰ ਟਰਾਈ ਕੀਤਾ ਸੀ ਆਪਾਂ ਕਵਰ ਨਹੀਂ ਕਰ ਸਕਦੇ, ਇਸ ਕਰਕੇ ਆਪਾਂ ਪ੍ਰੋਗਰਾਮ ਬਾਏ ਪ੍ਰੋਗਰਾਮ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਜੀ ਜੀ ਜੀ, ਤੇ ਗੱਲਬਾਤ ਫਿਰ ਸ਼ੁਰੂ ਕਰਦੇ ਹਾਂ। ਜਿਵੇਂ ਪ੍ਰੋਗਰਾਮ ਅੱਜ ਹੈਗਾ ਹੈ ਕਿ ਖਾਸ ਟੌਪਿਕ ਅਸੀਂ ਸ਼ੈਫ ਤੋਂ ਹੀ ਸ਼ੁਰੂ ਕਰਦੇ ਹਾਂ, ਠੀਕ ਹੈ ਜੀ। ਪੀਆਰ ਜਿਹੜਾ ਸ਼ੈਫ ਦੀ ਹੈ ਕਿ ਕਿਉਂ ਇੰਪੋਰਟੈਂਟ, ਇਹਦੀ ਕੀ ਬੈਨੀਫੀਸ਼ੀਅਲ, ਇਹ ਜਿਹੜਾ ਪੀਆਰ ਦੇ ਵੈਸੇ ਮੈਂ ਇਹਦੋਂ ਪਹਿਲਾਂ ਸੌਰੀ ਤੁਹਾਡੀ ਗੱਲ ਕੱਟ ਰਿਹਾ ਜੀ, ਪਹਿਲਾਂ ਮੇਰੇ ਹਿਸਾਬ ਨਾਲ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਦੱਸ ਦਈਏ ਵੀ ਆਪਾਂ ਅੱਜ ਗੱਲ ਕਰ ਰਹੇ ਹਾਂ ਸਟੇਟ ਸਪੌਂਸਰਸ਼ਿਪ ਬਾਰੇ ਜੀ। ਜੀ, ਤੇ ਉਹਦੇ ਵਿੱਚ 2 ਕੈਟਾਗਰੀਆਂ ਆਉਂਦੀਆਂ ਨੇ ਜੀ, 491 ਤੇ 190। ਜੀ, ਠੀਕ ਹੈ ਜੀ, ਮੈਂ ਥੋੜ੍ਹਾ ਜਿਹਾ ਆਪਣੇ ਸਰੋਤਿਆਂ ਨੂੰ ਇਹਦੇ ਬਾਰੇ ਦੱਸ ਦੇਣਾ ਚਾਹੁੰਦਾ ਜੀ ਵੀ 491 ਤੇ 190 ਦੇ ਵਿੱਚ ਕੀ ਫਰਕ ਆ ਜੀ। ਇਹ ਦੋਨੇ ਸਟੇਟ ਸਪੌਂਸਰਸ਼ਿਪ ਦੀਆਂ ਕੈਟਾਗਰੀਆਂ ਨੇ ਜੀ,
ਤੇ ਆਪਾਂ ਇੱਕ ਪੂਰੀ ਐਕਸਟੈਂਡਡ ਲਿਸਟ ਮਤਲਬ ਕਿ ਜਿਹੜੀ ਕੰਬਾਈਨਡ ਲਿਸਟ ਆ ਉਹ ਐਕਸੈਸ ਕਰ ਸਕਦੇ ਹਾਂ ਬਸ਼ਰਤੇ ਕਿ ਉਹ ਲਿਸਟ ਉਹਦੀਆਂ ਓਕੂਪੇਸ਼ਨਸ ਨੇ ਉਹ ਸਟੇਟ ਲਿਸਟ ਦੇ ਵਿੱਚ ਵੀ ਹੋਣ ਜਿਹੜੇ ਆਪਣੇ ਅੱਜ ਦੇ ਟੌਪਿਕ ਨੇ ਸਾਰੇ ਹੀ ਐਮ ਐਲ ਟੀ ਐਸ ਐਸ ਐਲ ਦੇ ਨੇ ਜੀ ਤਾਂ ਤਕਰੀਬਨ ਇਹ ਸਾਰੀਆਂ ਸਟੇਟਾਂ ਦੇ ਵਿੱਚ ਹੈਗੇ ਨੇ ਜੀ ਉਦੋਂ ਬਾਅਦ ਜਿਹੜਾ 491 ਅਤੇ 190 ਦੇ ਵਿੱਚ ਫਰਕ ਆ ਜੀ ਜਿਹੜਾ 491 ਆ ਉਹ ਕਾਇੰਡ ਆਫ ਅ ਪ੍ਰੋਵੀਜ਼ਨਲ ਪੀ ਆਰ ਆ ਜੀ ਇਹ ਰੀਜਨਲ ਵੀਜ਼ਾ ਜਦੋਂ ਤੁਹਾਨੂੰ ਇਹ ਮਿਲ ਜਾਂਦਾ ਜੀ ਇਹ 5 ਸਾਲ ਦਾ ਵੀਜ਼ਾ ਹੁੰਦਾ ਅਤੇ ਤੁਸੀਂ 3 ਸਾਲ ਰੀਜਨਲ ਏਰੀਏ ਵਿੱਚ ਰਹਿਣਾ ਜੀ 3 ਸਾਲ ਅਤੇ ਉਦੋਂ ਬਾਅਦ ਤੁਸੀਂ ਉੱਥੇ ਫੁੱਲ ਟਾਈਮ ਕੰਮ ਕਰਨਾ ਤਾਂ ਤੁਹਾਡੀ ਇਨਕਮ ਪਿਛਲੇ ਜੇ ਅਸੀਂ ਜਦੋਂ ਅਸੀਂ ਪੀ ਆਰ ਪਾਉਣੀ ਇਹ ਵੀਜ਼ੇ ਦੀ ਕੰਡੀਸ਼ਨ ਨਹੀਂ ਹੈਗੀ ਜਦੋਂ ਆਪਾਂ ਪੀ ਆਰ ਪਾਉਣੀ ਆ ਉਹਦੀ ਕੰਡੀਸ਼ਨ ਹੈ ਵੀ ਤੁਸੀਂ 3 ਸਾਲ ਤੁਹਾਡੀ ਇਨਕਮ 53,800 ਜਿਹੜੀ ਵੀ ਥ੍ਰੈਸ਼ਹੋਲਡ ਹੈਗਾ ਇਹਦੀ ਅਪਰੋਕਸ ਉਨੀ ਹੋਣੀ ਚਾਹੀਦੀ ਆ ਹਰ ਸਾਲ ਦੀ ਇਹ ਕੰਡੀਸ਼ਨ ਤੁਸੀਂ ਜਾਂ ਤੁਹਾਡਾ ਸਪਾਊਸ ਦੋਨਾਂ 'ਚ ਇੱਕ ਬੰਦਾ ਪੂਰੀ ਕਰ ਸਕਦਾ ਤਾਂ ਤੁਸੀਂ ਪੀ ਆਰ ਲਈ ਐਲੀਜੀਬਲ ਹੋ ਜਾਂਦੇ ਹੋ ਜਦਕਿ 19 ਉਦੋਂ ਬਾਅਦ ਤੁਸੀਂ 191 ਵੀਜ਼ਾ ਪਾਉਂਦੇ ਹੋ ਉਦੋਂ ਬਾਅਦ ਦੂਸਰਾ ਹੈਗਾ ਜੀ 190 ਇਹ ਸਿੱਧੀ ਪੀ ਆਰ ਹੈ ਜੀ ਤਾਂ ਬੇਸਿਕਲੀ ਜਦੋਂ ਤੁਸੀਂ 190 ਮਿਲ ਜਾਂਦਾ ਤਾਂ ਤੁਸੀਂ ਸਿੱਧਾ ਸਿਟੀਜ਼ਨਸ਼ਿਪ ਲਈ 1 ਸਾਲ ਰਹਿ ਕੇ ਦੇ ਬਾਕੀ ਕੰਡੀਸ਼ਨਾਂ ਪੂਰੀਆਂ ਕਰਕੇ ਸਿੱਧੀਆਂ ਪੀ ਆਰ ਲਈ ਸਿਟੀਜ਼ਨਸ਼ਿਪ ਪਾ ਸਕਦੇ ਹੋ ਸੋ ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜੀ ਕੈਟਾਗਰੀ ਹੈਗੀ ਉਹ 190 ਹਾਂਜੀ ਉਹਦੇ ਲਈ ਜਿਹੜਾ ਮੈਕਸਿਮਮ ਜੇ ਸਟੇ ਕਰਨਾ ਪੈਂਦਾ ਉਹ ਸਿਰਫ 1 ਈਅਰ ਹੀ ਹੈ ਨਹੀਂ ਜੀ ਕੈਟਾਗਰੀ 190 ਮਤਲਬ ਕਿ ਸਿਟੀਜ਼ਨਸ਼ਿਪ ਦੀ ਰਿਕੁਆਇਰਮੈਂਟ 4 ਸਾਲ ਆਸਟ੍ਰੇਲੀਆ 'ਚ ਰਹਿਣੀ ਚਾਹੀਦੀ ਹੁੰਦੀ 3 ਸਾਲ ਕੋਈ ਵੀ ਵੀਜ਼ਾ ਹੋਵੇ 1 ਸਾਲ ਐਜ਼ ਅ ਪੀ ਆਰ ਤਾਂ ਜੇ ਤੁਸੀਂ 491 'ਤੇ ਹੋ ਜਾਂ ਤੁਸੀਂ ਉਹ ਪੀ ਆਰ ਵਾਲਾ ਵੀਜ਼ਾ ਨਹੀਂ ਹੈਗਾ ਜੀ ਉਹ ਉਹਦੇ ਲਈ ਤੁਸੀਂ 3 ਸਾਲ ਵੇਟ ਕਰੋਗੇ ਉਦੋਂ ਬਾਅਦ ਪੀ ਆਰ ਪਾਓਗੇ ਜੀ 190 ਕਿਤੇ ਨਾ ਕਿਤੇ ਸਿੱਧੀ ਪੀ ਆਰ ਹੈ ਜੀ ਓਕੇ ਜੀ ਹਾਂਜੀ ਅਤੇ ਜਦੋਂ ਆਪਾਂ 491 ਪਾਉਂਦੇ ਹਾਂ ਜੀ ਤਾਂ ਆਪਾਂ ਨੂੰ ਸਟੇਟ ਕਰਨੀ 15 ਪੁਆਇੰਟ ਮਿਲਦੇ ਨੇ ਜੀ ਜੀ ਅਤੇ ਜੇ 190 ਪਾਉਂਦੇ ਹਾਂ ਤਾਂ ਸਟੇਟ ਕਰਨੀ 5 ਪੁਆਇੰਟ ਮਿਲਦੇ ਨੇ ਓਕੇ ਜੀ ਅਤੇ 190 ਦੇ ਕਹਿਣ ਦੇ ਅਕੋਰਡਿੰਗ ਸਾਡੇ ਆਡੀਅੰਸ ਵਾਸਤੇ ਕਿ ਜਿਹੜੇ 190 ਜੇ ਕੋਈ ਵੀ ਵੀਜ਼ਾ ਤੁਸੀਂ ਅਪਲਾਈ ਕਰਦੇ ਹੋ 190 ਦਾ ਤਾਂ ਤੁਹਾਨੂੰ ਜਿਹੜੇ ਸਟੇਟ ਵੱਲੋਂ 5 ਪੁਆਇੰਟਸ ਮਿਲਦੇ ਨੇ ਅਤੇ ਜੇ ਤੁਸੀਂ 491 ਅਪਲਾਈ ਕਰਦੇ ਹੋ ਉਹਦੇ ਵਾਸਤੇ 15 ਮਿਲਦੇ ਨੇ ਪਰ ਰੀਜ਼ਨ ਕੀ ਕਿਉਂ ਜਿਹੜਾ 491 ਤੇ 15 ਮਿਲਦੇ ਨੇ ਤੇ ਜਿਹੜਾ 190 ਰੈਗੂਲੇਸ਼ਨ ਆ ਜੀ ਜੀ ਤੇ ਬਾਕੀ 491 ਕਿਤੇ ਨਾ ਕਿਤੇ ਰੀਜਨਲ ਵੀਜ਼ਾ ਜੀ ਲਿਮਿਟਿਡ ਵੀਜ਼ਾ ਨਾ ਤਾਂ ਉਹਨੂੰ ਜ਼ਿਆਦਾ ਕਹਿ ਲਓ ਵੀ ਲੋਕਾਂ ਨੂੰ ਮਤਲਬ ਕਿ ਵੀ ਲੋਕਾਂ ਨੂੰ ਉਤਸ਼ਾਹਿਤ ਕਰਨ ਲਈ ਵੀ ਇਹ ਵੱਧ ਪੁਆਇੰਟ ਦਿੰਦੇ ਨੇ ਜੀ ਜਿਵੇਂ ਕਈਆਂ ਦੇ ਪੂਰੇ ਨਹੀਂ ਹੁੰਦੇ ਤਾਂ 15 ਪੁਆਇੰਟ ਮਿਲ ਕੇ ਜੀ ਤਾਂ ਤੁਸੀਂ ਈਜ਼ੀ ਪੀ ਆਰ ਪੈ ਜਾਂਦੇ ਆ ਜੀ ਬਟ ਕਿਤੇ ਨਾ ਕਿਤੇ ਕਮਸ ਵਿਦ ਸਟ੍ਰਿੰਗਸ ਮਤਲਬ ਕਿ ਤੁਹਾਨੂੰ ਰੀਜਨਲ ਵਿੱਚ ਰਹਿਣਾ ਪਊਗਾ ਜੀ ਤੇ ਰੀਜਨਲ ਵਿੱਚ ਹੀ ਕੰਮ ਕਰਨਾ ਪਊਗਾ ਜਦਕਿ 190 ਤੁਸੀਂ ਆਲ ਓਵਰ ਆਸਟ੍ਰੇਲੀਆ ਕਿਤੇ ਵੀ ਰਹਿ ਸਕਦੇ ਹੋ ਜੀ ਦੋਨਾਂ ਦੇ ਵਿੱਚ ਹੁਣ ਚੇਂਜ ਕਰਤਾ ਦੋਨਾਂ 'ਚ ਮੈਡੀਕੇਅਰ ਤੇ ਬਾਕੀ ਸਾਰੀਆਂ ਫੈਸਿਲਿਟੀਆਂ ਮਿਲਦੀਆਂ ਨੇ ਵਿਚ ਇਜ਼ ਗੁੱਡ ਓਕੇ 190 ਦੇ ਵਿੱਚ ਹਾਂਜੀ ਕਿਤੇ ਨਾ ਕਿਤੇ ਸੌਰੀ ਕਿਤੇ ਨਾ ਕਿਤੇ ਆਪਾਂ ਨੂੰ ਮਤਲਬ ਕਿ ਆਪਣਾ ਮੇਨ ਆਪਣੇ ਭਾਈਚਾਰੇ ਦੀ ਇੱਕ ਸਾਡੀ ਵੀ ਟਰਾਈ ਹੁੰਦੀ ਹੈ ਵੀ ਸਾਡੇ ਕਲਾਇੰਟਾਂ ਨੂੰ 190 ਮਿਲੇ ਜੀ ਬਿਲਕੁਲ ਜੀ ਤੇ ਇਹਦੇ ਨਾਲ ਨਾਲ ਜੇ ਤੁਸੀਂ ਜਿੱਦਾਂ ਦੱਸਿਆ ਕਿ 190 ਹੈ ਉਹਦੇ ਸਾਡੇ ਪੁਆਇੰਟਸ ਜਿੱਦਾਂ ਗੈਦਰ ਹੁੰਦੇ ਨੇ ਜਿੱਦਾਂ ਸਟੇਟ ਜਿੱਦਾਂ ਸਟੂਡੈਂਟਸ ਨੂੰ ਜਿਹੜੇ 5 ਪੁਆਇੰਟ ਜਿਹੜੇ ਐਕਸਟਰਾ ਜਿਹੜੇ ਦਿੰਦੇ ਨੇ ਕਿ ਇਹ ਸਿਰਫ ਜੇ ਉਹ ਵਿਕਟੋਰੀਆ ਵਿੱਚ ਰਹਿ ਕੇ ਵੀ 190 ਪਾ ਸਕਦੇ ਆ ਜਾਂ ਹਾਂਜੀ ਵਿਕਟੋਰੀਆ ਦਾ ਐਕਚੁਅਲੀ ਜੀ ਅਨਫੋਰਚੂਨੇਟਲੀ ਕੱਲ ਦੁਪਹਿਰੇ ਬੰਦ ਹੋ ਚੁੱਕੀ ਹੈ ਜੀ ਤਾਂ ਵਿਕਟੋਰੀਆ ਦੇ 491 ਤੇ 190 ਦੋਨਾਂ ਦੀ ਲਿਮਿਟ ਪੂਰੀ ਹੋ ਚੁੱਕੀ ਸੀ ਜੀ ਉਹਨਾਂ ਦੇ ਪਲੇਸਿਸ ਫਿਲ ਹੋ ਚੁੱਕੇ ਨੇ ਤਾਂ ਉਹ ਹੁਣ ਅਵੇਲੇਬਲ ਨਹੀਂ ਹੈਗੇ ਜੀ ਜੀ ਤੇ ਇਹਦਾ ਮਤਲਬ ਸੌਰੀ ਤੁਸੀਂ ਕੈਰੀ ਕਰੋ ਜੀ ਪਲੀਜ਼ ਪਰ ਫਿਰ ਵੀ ਕਿਤੇ ਨਾ ਕਿਤੇ ਤੁਹਾਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਹੈਗੀ ਜੀ ਵਿਕਟੋਰੀਅਨ ਗ੍ਰੈਜੂਏਟ ਜਿਹੜੇ ਵਿਕਟੋਰੀਆ ਵਿੱਚ ਰਹਿ ਰਹੇ ਨੇ ਜਾਂ ਵਿਕਟੋਰੀਆ ਵਿੱਚ ਪੜ੍ਹੇ ਨੇ ਉਹ ਹਜੇ ਵੀ ਨਿਊ ਸਾਊਥ ਵੇਲ ਜਾਂ ਤਸਮਾਨੀਆ ਦੀਆਂ ਸ਼ਰਤਾਂ ਪੂਰੀਆਂ ਕਰਕੇ ਕਿਤੇ ਨਾ ਕਿਤੇ 190 ਲਈ ਐਲੀਜੀਬਲ ਹੋ ਸਕਦੇ ਨੇ ਜੀ ਜੀ ਸੋ ਇਟਸ ਮੀਨ ਕਿ ਆ ਜਿਹੜੇ ਓਕਿਊਪੇਸ਼ਨਸ ਨੇ ਸ਼ੈਫ ਨਰਸ ਜਾਂ ਕੁਕ ਆਟੋਮੋਟਿਵ ਜਿਹੜੇ ਇੰਜੀਨੀਅਰਿੰਗ ਨੇ ਤੇਰਾ ਮਤਲਬ ਕਿ ਇਹਨਾਂ ਦੀ ਹਜੇ ਵੀ ਜਿਹੜੀ ਘਾਟ ਹੈ 190 ਲਈ ਹਾਂ 190 ਐਲੀਜੀਬਲ ਹੋ ਸਕਦੇ ਨੇ ਜੀ ਘਾਟ ਹੈਗੀ ਆ ਜੀ 491 ਲਈ ਤਾਂ ਦੇਖੋ ਪੂਰੇ ਆਲ ਓਵਰ ਆਸਟ੍ਰੇਲੀਆ ਦੇ ਵਿੱਚ ਫਿਰ ਵੀ ਵਿਕਟੋਰੀਆ 'ਚ ਬੰਦ ਹੋਇਆ ਪਰ ਬਾਕੀ ਸਾਰੀਆਂ ਸਟੇਟਾਂ 'ਚ 491 ਤਾਂ ਕਿਤੇ ਨਾ ਕਿਤੇ ਖੁੱਲ੍ਹਾ ਜੀ ਬਟ ਆਪਾਂ ਫਿਰ ਵੀ ਇੱਕ ਟਰਾਈ ਕਰਦੇ ਹਾਂ ਵੀ ਇਹਨਾਂ ਨੂੰ ਜੇ ਆਪਣੇ ਮਤਲਬ ਕਿ ਬੰਦੇ ਨੂੰ 190 ਮਿਲ ਜੇ ਤਾਂ ਉਹਦੇ ਲਈ ਨਿਊ ਸਾਊਥ ਵੇਲ ਅਤੇ ਤਸਮਾਨੀਆ ਕਿਤੇ ਨਾ ਕਿਤੇ ਆਪਣੇ ਔਫਰ ਕਰ ਰਹੇ ਨੇ ਜੀ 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 ਅਤੇ ਜੇ ਅਸੀਂ ਗੱਲ ਨੂੰ ਅਗਾਂਹ ਤੋਰੀਏ ਤਾਂ ਇਹਦੇ ਨਾਲ ਜਿਵੇਂ ਕਿ ਅਕਾਊਂਟਿੰਗ ਕਰ ਰਹੇ ਨੇ ਸਟੂਡੈਂਟਸ ਹਾਂਜੀ ਅਤੇ ਅਕਾਊਂਟਿੰਗ ਤੋਂ ਜੇ ਉਹ ਕਿਸੇ ਸ਼ੈਫ ਦਾ ਐਜ਼ ਏ ਐਗਜ਼ਾਮਪਲ ਜੇ ਅਸੀਂ ਕਹਿੰਦੇ ਹਾਂ ਕਿ ਐਜ਼ ਏ ਸ਼ੈਫ ਦੇ ਕੋਰਸ 'ਤੇ ਆ ਜਾਂਦੇ ਨੇ ਜੇ ਓਕਿਊਪੇਸ਼ਨ ਉਹ ਲੈ ਲੈਂਦੇ ਨੇ ਅਤੇ ਕੀ ਬੈਨੀਫਿਸ਼ੀਅਲ ਉਹਨਾਂ ਵਾਸਤੇ ਕੀ ਬੈਨੀਫਿਟਸ ਨੇ ਅਤੇ ਕੀ ਡਿਸਅਡਵਾਂਟੇਜ ਨੇ ਇਹਨਾਂ ਦੇ ਜੇ ਦੇਖੋ ਜੀ ਹੁਣ ਜੇ ਅਕਾਊਂਟਿੰਗ ਦੀ ਗੱਲ ਕੀਤੀ ਹੈ ਜੀ ਜੇ ਅਕਾਊਂਟਿੰਗ ਉਹ ਬੈਚਲਰ ਕਰ ਰਹੇ ਨੇ ਜਾਂ ਮਾਸਟਰ ਕਰ ਰਹੇ ਨੇ ਤਾਂ ਉਹ ਸ਼ੈਫ ਲੈਣ ਲਈ ਉਹਨੂੰ ਨਵਾਂ ਵੀਜ਼ਾ ਪਾਉਣਾ ਪਊਗਾ ਜਾਂ ਉਹਨਾਂ ਨੂੰ ਆਪਣੀ ਮਾਸਟਰ ਜਾਂ ਬੈਚਲਰ ਦੀ ਪੜ੍ਹਾਈ ਕਰਦੇ ਹੋਏ ਨਾਲ ਕਰਨੀ ਪੈਣੀ ਹੈ ਜੀ ਤੁਸੀਂ ਉਹ ਪੜ੍ਹਾਈ ਛੱਡ ਕੇ ਜੇ ਸ਼ੈਫ ਜਾਂ ਕੁੱਕ ਦੇ ਜਾਂਦੇ ਹੋ ਡੈਫੀਨਿਟਲੀ ਨਵਾਂ ਵੀਜ਼ਾ ਅਪਲਾਈ ਕਰੋ ਜੀ ਜੀ ਤਾਂ ਉਦੋਂ ਬਾਅਦ ਫਿਰ ਜਿਵੇਂ ਅਕਾਊਂਟਿੰਗ ਦੇ ਵਿੱਚ ਪੁਆਇੰਟ 95 ਤੇ 100 ਹੋ ਚੁੱਕੇ ਨੇ ਜੀ ਅਤੇ ਉਦੋਂ ਬਾਅਦ ਕਿਤੇ ਨਾ ਕਿਤੇ ਕੰਮ ਲੱਭਣਾ ਵੀ ਔਖਾ ਹੋ ਜਾਂਦਾ ਜੀ ਤਾਂ ਸ਼ੈਫ ਦੇ ਕੁੱਕ ਦੇ ਵੀ ਥੋੜ੍ਹਾ ਲੱਭਣਾ ਸੌਖਾ ਜੀ ਕਿਤੇ ਨਾ ਕਿਤੇ ਪੀ ਆਰ ਉਹਦੇ ਵੀ ਸੌਖੀ ਪੈਂਦੀ ਹੈ ਜੀ ਜੀ ਸ਼ੈਫ ਦੇ ਹਾਂਜੀ ਓਕੇ ਜੀ ਨਾਲ ਨਾਲ ਗੱਲਾਂ ਬਾਤਾਂ ਜਾਰੀ ਵੀ ਕਰਦੇ ਹਾਂ ਅਤੇ ਨਾਲ ਨਾਲ ਅਸੀਂ ਆਪਣੇ ਕਮੈਂਟ ਵੀ ਲੈ ਲੈਂਦੇ ਹਾਂ ਜੀ ਕਮੈਂਟਾਂ ਦੇ ਵੱਲ ਵੱਧਦੇ ਹੋਏ ਜੀ ਗੱਲਬਾਤ ਕਰਦੇ ਹਾਂ ਅਤੇ ਸਭ ਤੋਂ ਪਹਿਲਾਂ
ਸਾਨੂੰ ਸਾਹਿਲਪੁਰੀ ਜੀ ਉਹਨਾਂ ਨੇ ਕਿਸੇ ਨੂੰ ਲੱਗਦਾ ਸ਼ਾਇਦ ਟੈਗ ਕੀਤਾ ਹੈ ਤਾਂ ਕਿ ਜਿਹੜੀ ਇਨਫੋਰਮੇਸ਼ਨ ਹੈ ਦੂਸਰੇ ਤੱਕ ਵੀ ਪਹੁੰਚ ਸਕੇ ਅਤੇ ਨਾਲ ਨਾਲ ਜਗਜੀਤ ਬਰਾੜ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜਗਜੀਤ ਜੀ ਅਤੇ ਕਾਸਿਮ ਸੁਹੇਲ ਜੀ ਕਹਿ ਰਹੇ ਨੇ ਗੁੱਡ ਜੋਬ ਸਰ ਜੀ ਥੈਂਕ ਯੂ ਕਾਸਿਮ ਜੀ ਜਗਜੀਤ ਬਰਾੜ ਕੀ ਹਾਲ ਹੈ ਗੁਰਵਿੰਦਰ ਬਰੋ ਅਤੇ ਮੁਦਿਤ ਚਾਵਲਾ ਜੀ ਪਲੀਜ਼ ਟੈਲ ਮੀ ਕੈਨ ਆਈ ਵਿਲ ਗੈਟ ਇਨਵੀਟੇਸ਼ਨ ਫਰੋਮ ਐਨੀ ਸਟੇਟ ਐਟ 60 ਪੁਆਇੰਟ ਇਨ ਸ਼ੈਫ ਹਾਂਜੀ ਬਿਲਕੁਲ ਰਲਦਾ ਮਿਲਦਾ ਸਵਾਲ ਹੈ ਜੀ ਬਿਲਕੁਲ ਬਿਲਕੁਲ ਆਪਾਂ ਮੁਦਿਤ ਜੀ ਸਾਡਾ ਅੱਜ ਦਾ ਟੋਪਿਕ ਇਹ ਹੈ ਜੀ ਵੀ ਸ਼ੈਫ ਦੇ ਵਿੱਚ 60 ਪੁਆਇੰਟ ਲੈ ਕੇ ਵੀ ਤੁਸੀਂ ਆਪਣੀ 190 ਕਿਵੇਂ ਪਾ ਸਕਦੇ ਹੋ ਹੁਣ ਜੇ ਆਪਣੇ 60 ਪੁਆਇੰਟ ਨੇ ਜੀ ਤਾਂ ਆਪਾਂ 189 ਲਈ ਐਲੀਜੀਬਲ ਨਹੀਂ ਹੈਗੇ ਜੀ ਕਿਉਂਕਿ ਤੁਹਾਡੇ ਇੰਡੀਵਿਜੁਅਲ 65 ਪੁਆਇੰਟ ਹੋਣੇ ਚਾਹੀਦੇ ਨੇ ਪਰ ਤੁਸੀਂ ਕਿਤੇ ਨਾ ਕਿਤੇ 190 ਜਾਂ 491 ਲਈ ਐਲੀਜੀਬਲ ਹੋ ਜੀ ਉਹਦੇ ਲਈ ਜੇ ਆਪਾਂ ਇੱਕ ਸ਼ੁਰੂ ਕਰੀਏ ਜਿਵੇਂ ਤਸਮਾਨੀਆ ਜੀ ਤਸਮਾਨੀਆ ਦੇ ਵਿੱਚ 190 ਦੀਆਂ ਦੋ ਕੈਟਾਗਰੀਆਂ ਨੇ ਜੀ ਦੋ ਕ੍ਰਾਈਟੀਰੀਆ ਨੇ ਜਿਹਨਾਂ 'ਚ ਤੁਸੀਂ ਇੱਕ ਪੂਰਾ ਕਰਕੇ PR ਪਾ ਸਕਦੇ ਹੋ ਜੀ ਪਹਿਲੀ ਕੈਟਾਗਰੀ ਹੈ ਜੀ 2 ਸਾਲ ਪੜ੍ਹਾਈ ਦੀ ਤੁਸੀਂ ਉੱਥੇ ਜਾ ਕੇ ਕੋਈ ਕਿਸੇ ਵੀ ਟਰਸ਼ਰੀ ਐਜੂਕੇਸ਼ਨ ਟਰਸ਼ਰੀ ਐਜੂਕੇਸ਼ਨ ਮਤਲਬ ਕਿ ਕੋਈ ਵੀ ਆਪਣਾ ਕਿਰਾਏ ਕੋਰਸ ਰਜਿਸਟਰਡ ਕੋਰਸ ਡਿਪਲੋਮਾ ਲੈਵਲ ਕੋਰਸ ਜਾਂ ਸਰਟ 3 ਵਗੈਰਾ ਕਰਦੇ ਹੋ ਜੀ 2 ਸਾਲ ਦਾ ਕੋਰਸ ਤੁਸੀਂ ਉੱਥੇ ਜਾ ਕੇ ਕਰਦੇ ਹੋ ਜੀ ਤਾਂ ਤੁਸੀਂ 190 ਲਈ ਐਲੀਜੀਬਲ ਹੋ ਜਾਂਦੇ ਹੋ ਜੀ ਠੀਕ ਹੈ ਜੀ ਅਤੇ ਉਸ ਤੋਂ ਬਾਅਦ ਦੂਸਰੀ ਕੈਟਾਗਰੀ ਹੈ ਜੀ ਵਰਕਿੰਗ ਇਨ ਤਸਮਾਨੀਆ ਜੀ ਜਿਹਦੇ ਵਿੱਚ ਜੇ ਤੁਸੀਂ 6 ਮਹੀਨੇ ਫੁੱਲ ਟਾਈਮ ਕੰਮ ਕਰਦੇ ਹੋ ਪਰ ਤੁਹਾਡੀ ਕੈਟਾਗਰੀ ਜਿਹੜੀ ਹੈ ਜੀ ਉਹ ਤਸਮਾਨੀਆ ਦੀ ਸਕਿੱਲ ਓਕੂਪੇਸ਼ਨ ਲਿਸਟ ਦੇ ਵਿੱਚ ਹਾਈ ਡਿਮਾਂਡ ਵਿੱਚ ਹੋਣੀ ਚਾਹੀਦੀ ਹੈ ਜੀ ਅਤੇ ਜਿਹੜੀਆਂ ਆਪਣੇ ਸਾਡੇ ਅੱਜ ਦੇ ਓਕੂਪੇਸ਼ਨਸ ਨੇ ਜੀ ਕੁੱਕ ਸ਼ੈਫ ਆਪਣਾ ਮੋਟਰ ਮਕੈਨਿਕ ਅਤੇ ਨਰਸਿਸ ਇਹ ਸਾਰੀਆਂ ਨਰਸੀ ਦੇ ਵਿੱਚ ਮੈਂ ਕਹਿਣਾ ਚਾਹਾਂਗਾ ਨੋਨ ਨਰਸ ਅਤੇ ਰਜਿਸਟਰਡ ਨਰਸ ਦੋਨੇ ਹੀ ਤਸਮਾਨੀਆ ਦੇ ਵਿੱਚ ਹਾਈ ਡਿਮਾਂਡ ਦੇ ਵਿੱਚ ਨੇ ਜੀ ਤਾਂ ਬੇਸਿਕਲੀ ਉਹਨਾਂ ਦੇ ਲਈ ਆਹ ਕੈਟਾਗਰੀ ਅਪਲਾਈ ਹੁੰਦੀ ਹੈ ਜੀ ਕਿ ਜੇ ਤੁਸੀਂ ਉੱਥੇ ਜਾ ਕੇ ਆਪਣੀ ਫੀਲਡ ਦੇ ਵਿੱਚ 6 ਮਹੀਨੇ ਫੁੱਲ ਟਾਈਮ ਕੰਮ ਕਰਦੇ ਹੋ ਤਾਂ ਤੁਸੀਂ 190 ਲਈ ਐਲੀਜੀਬਲ ਹੋ ਜੀ ਉਹਦੇ ਲਈ ਤੁਹਾਨੂੰ ਮਿਨੀਮਮ 60 ਪੁਆਇੰਟ ਹੀ ਚਾਹੀਦੇ ਨੇ ਜੀ ਜ਼ਿਆਦਾ ਪੁਆਇੰਟ ਹੋਣ ਦਾ ਕੋਈ ਜ਼ਿਆਦਾ ਫਾਇਦਾ ਨਹੀਂ ਜੇ ਤੁਸੀਂ ਰਿਕੁਆਇਰਮੈਂਟ ਮੀਟ ਕਰਦੇ ਹੋ ਤਾਂ ਤੁਸੀਂ ਕਿਤੇ ਨਾ ਕਿਤੇ ਐਲੀਜੀਬਲ ਹੋ ਜੀ ਇਹ ਵੀ ਕਿਹਾ ਜਾਂਦਾ ਨਾ ਕਿ ਜਿਵੇਂ ਤੁਸੀਂ ਜਿੰਨੇ ਪੁਆਇੰਟ ਇਕੱਠੇ ਕਰੋਗੇ ਤੁਹਾਡੀ ਜਿਹੜੀ PR ਹੈ ਉਨੀ ਹੀ ਜਲਦੀ ਆਊਗੀ ਕਿ ਇਹ ਵੀ ਪੁਆਇੰਟਸ ਵੀ ਮੈਟਰ ਕਰਦੇ ਨੇ ਕਿਸੇ ਨਾ ਕਿਸੇ ਤਸਮਾਨੀਆ ਲਈ ਕਿਤੇ ਨਾ ਕਿਤੇ ਨਹੀਂ ਕਰਦੇ ਜੀ ਹੁਣ ਮੈਂ ਨਿਊ ਸਾਊਥ ਵੇਲੇ ਬਾਰੇ ਗੱਲ ਕਰੂੰਗਾ ਜੀ ਤਾਂ ਨਿਊ ਸਾਊਥ ਵੇਲੇ ਵਿੱਚ ਜੀ ਆਪਣੀਆਂ ਉਹਦੇ ਵਿੱਚ 2 ਚੀਜ਼ਾਂ ਨੇ ਜੀ ਵੀ ਇੱਕ ਉਹਨਾਂ ਨੇ ਇੱਕ ਐਡੀਸ਼ਨਲ ਕ੍ਰਾਈਟੀਰੀਆ ਰੱਖਿਆ ਜੀ ਜਿਹਦੇ 'ਚ ਕੁੱਕ ਸ਼ੈਫ ਅਤੇ ਮੋਟਰ ਮਕੈਨਿਕ ਦੇ ਉੱਤੇ ਐਡੀਸ਼ਨਲ ਕ੍ਰਾਈਟੀਰੀਆ ਨਹੀਂ ਅਪਲਾਈ ਹੁੰਦਾ ਜੀ ਬਟ ਨਰਸਿਸ ਦੇ ਉੱਤੇ ਐਡੀਸ਼ਨਲ ਕ੍ਰਾਈਟੀਰੀਆ ਅਪਲਾਈ ਹੋ ਰਿਹਾ ਤਾਂ ਜਿਹੜੇ ਆਪਣੇ ਕੁੱਕ ਸ਼ੈਫ ਅਤੇ ਮੋਟਰ ਮਕੈਨਿਕ ਨੇ ਜੀ ਤਾਂ ਉਹ ਉਹਨਾਂ ਦੀ ਲਾਈਨ ਦੇ ਵਿੱਚ ਲੱਗਣ ਲਈ ਉਹਨਾਂ ਨੂੰ ਜੀ 2 ਚੀਜ਼ਾਂ ਜਾਂ ਤਾਂ ਉਹ 6 ਮਹੀਨੇ ਤੋਂ ਨਿਊ ਸਾਊਥ ਵੇਲ ਵਿੱਚ ਰਹਿੰਦੇ ਹੋਣੇ ਚਾਹੀਦੇ ਨੇ ਜੀ ਇੱਕ ਚੀਜ਼ ਜਾਂ ਉਹ 1 ਮਹੀਨਾ ਉੱਥੇ ਰਹਿ ਰਹੇ ਹੋਣ ਅਤੇ 1 ਮਹੀਨੇ ਤੋਂ ਹੀ ਆਪਣੀ ਫੀਲਡ ਦੇ ਵਿੱਚ ਕੰਮ ਕਰ ਰਹੇ ਹੋਣ ਇਹ ਦੋਨੇ ਚੀਜ਼ਾਂ ਪੂਰੀਆਂ ਕਰਕੇ ਉਹਨਾਂ ਦੀ ਲਾਈਨ ਦੇ ਵਿੱਚ ਲੱਗ ਜਾਣਗੇ ਜੀ ਉਦੋਂ ਬਾਅਦ ਨਰਸਿਸ ਦੇ ਲਈ ਹੈ ਜੀ ਉਹਨਾਂ ਨੂੰ 6 ਮਹੀਨੇ ਉੱਥੇ ਰਹਿਣਾ ਰਹਿੰਦੇ ਹੋ ਗਿਆ ਹੋਣਾ ਚਾਹੀਦਾ ਅਤੇ 1 ਸਾਲ ਦਾ ਉਹਨਾਂ ਨੂੰ ਲੋਕਲ ਐਕਸਪੀਰੀਅੰਸ ਚਾਹੀਦਾ ਜੀ ਠੀਕ ਹੈ ਜੀ ਇਦੋਂ ਬਾਅਦ ਵੀ ਹੁਣ ਜਿਵੇਂ ਤਸਮਾਨੀਆ ਦੇ ਅਤੇ ਨਿਊ ਸਾਊਥ ਵੇਲ ਦਾ ਫਰਕ ਇਹ ਹੈ ਜੀ ਵੀ ਜਦੋਂ ਤੁਸੀਂ ਇਹ ਰਿਕੁਆਇਰਮੈਂਟ ਪੂਰੀ ਕਰ ਦਿੰਦੇ ਹੋ ਤਸਮਾਨੀਆ ਤੁਸੀਂ ਸਿੱਧੇ ਅਪਲਾਈ ਕਰ ਸਕਦੇ ਹੋ 190 ਵੀ ਦੀ ਸਟੇਟ ਸਪੋਂਸਰਸ਼ਿਪ ਲਈ ਪਰ ਨਿਊ ਸਾਊਥ ਵੇਲ ਲਈ ਤੁਹਾਨੂੰ ਫੇਰ ਵੀ ਕਿਤੇ ਨਾ ਕਿਤੇ ਵੇਟ ਕਰਨੀ ਪੈਣੀ ਹੈ ਜੀ ਉਹਦੇ ਲਈ ਪੁਆਇੰਟ ਰੇਸ ਹੈ ਜੀ ਤੁਸੀਂ ਮਿਨੀਮਮ ਰਿਕੁਆਇਰਮੈਂਟ ਮੀਟ ਕਰੋ ਅਤੇ ਉਦੋਂ ਬਾਅਦ ਜਦੋਂ ਉਹ ਆਪਣਾ ਡਰਾ ਕੱਢਣਗੇ ਠੀਕ ਹੈ ਜੀ ਉਦੋਂ ਬਾਅਦ ਉਹ ਆਪਣਾ ਉਹ ਕਰਨਗੇ ਡਰਾ ਕੱਢਣਗੇ ਅਤੇ ਜਿਹੜੇ ਹਾਈ ਪੁਆਇੰਟ ਵਾਲੇ ਨੇ ਜੀ ਉਹਨਾਂ ਨੂੰ ਉਹ ਬੁਲਾਉਣਗੇ ਜੀ ਤਾਂ ਇਹ ਥੋੜ੍ਹਾ ਜਿਹਾ ਫਰਕ ਆ ਤਾਂ ਜੇ ਤੁਹਾਡੇ ਹਾਈ ਪੁਆਇੰਟ ਨੇ ਜੀ 80-85 ਪੁਆਇੰਟ ਹੈਗੇ ਨੇ ਤਾਂ ਤੁਸੀਂ ਨਿਊ ਸਾਊਥ ਵੇਲ ਪ੍ਰੈਫਰ ਕਰੋ ਜੀ ਜੇ ਕਿਤੇ ਆਪਾਂ 60 ਜਾਂ 65 ਪੁਆਇੰਟ ਵਾਲੇ ਤਾਂ ਤਸਮਾਨੀਆ ਪ੍ਰੈਫਰ ਕਰੋ ਜੀ ਜੀ ਨਾਲ ਹੀ ਇੱਕ ਬਿਲਕੁਲ ਰਲਦਾ ਮਿਲਦਾ ਸਵਾਲ ਹੈ ਜੀ 491 ਵਾਸਤੇ ਵੀਜ਼ਾ ਵਾਸਤੇ ਹੈ ਜੀ ਕਿਰਨ ਸ਼ਰਮਾ ਜੀ ਪੁੱਛ ਰਹੇ ਨੇ ਕਿ ਹਾਈ ਹਾਈ ਵਟ ਅਬਾਊਟ 491 ਅਕਾਊਂਟੈਂਟ ਵਿਕਟੋਰੀਆ ਵਿਦ ਜੋਬ ਆਫਰ ਆਲਰੇਡੀ ਅਪਲਾਈਡ ਫੋਰ EOI ਅਰਾਊਂਡ 7 ਵੀਕਸ ਅਗੋ ਹਾਂਜੀ ਬਹੁਤ ਜ਼ਿਆਦਾ ਕੁਛ ਨਾ ਰਿਹਾ ਕਿਉਂਕਿ ਕੱਲ੍ਹ ਦਾ ਜਦੋਂ ਦਾ ਬੰਦ ਹੋਇਆ ਜੀ ਸੋਰੀ ਕੀ ਨਾਮ ਸੀ ਉਹਨਾਂ ਦਾ ਕਿਰਨ ਸ਼ਰਮਾ ਕਿਰਨ ਜੀ ਹਾਂਜੀ ਕਿਰਨ ਜੀ ਇੱਕ ਚੀਜ਼ ਅਸੀਂ ਵੀ ਬਹੁਤ ਅਪਲਾਈ ਕੀਤੀਆਂ ਹੋਈਆਂ ਨੇ ਜੀ ਉਹਦੇ ਵਿੱਚ 190 ਦੇ ਤਾਂ ਉਹਨਾਂ ਨੇ ਸਟ੍ਰੇਟ ਵੇ ਕਈਆਂ ਦੇ ਰਿਫਿਊਜ਼ਲ ਭੇਜਤੇ ਕਿਉਂਕਿ ਉਹਨਾਂ ਦੇ ਓਕੂਪੇਸ਼ਨ ਫਿੱਲ ਹੋ ਗਏ ਪਰ ਕਿਤੇ ਨਾ ਕਿਤੇ 4-9 ਦੇ ਸਾਡੇ ਇਨਵੀਟੇਸ਼ਨ ਆ ਰਹੇ ਨੇ ਜੀ ਕੱਲ੍ਹ ਵੀ ਆਇਆ ਅਤੇ ਅੱਜ ਵੀ ਆਇਆ ਜੀ ਇੱਕ ਤਾਂ ਸਾਨੂੰ ਲੱਗਦਾ ਵੀ 491 ਦੇ ਸ਼ਾਇਦ ਉਹ ਜਿਹੜੇ ਪਹਿਲਾਂ ਦੀ ਅਪਲਾਈ ਹੋਈ ਹੋਈ ਜਿਵੇਂ ਤੁਹਾਡੇ 7 ਵੀਕ ਹੋ ਗਏ ਕਿਤੇ ਨਾ ਕਿਤੇ ਚਾਂਸ ਹੈਗਾ ਜੀ ਸਾਡਾ ਆਪਣਾ ਜੁਲਾਈ ਤੋਂ ਪਹਿਲਾਂ ਇਨਵੀਟੇਸ਼ਨ ਆ ਜਾਊਗਾ ਜੀ ਪਰ 190 ਦਾ ਸਾਨੂੰ ਬੜਾ ਮੁਸ਼ਕਿਲ ਲੱਗ ਰਿਹਾ ਜੀ ਲੋਕਲ ਗ੍ਰੈਜੂਏਟ ਕੈਟਾਗਰੀ ਦਾ ਜੀ ਇੰਦਰ ਕੱਕੜ ਨਾਲ ਹੀ ਪੁੱਛ ਰਹੇ ਨੇ ਕਿ ਕੈਨ ਆਈ ਰੀ ਅਪਲਾਈ ਇਫ ਵੀਜ਼ਾ ਐਪਲੀਕੇਸ਼ਨ 190 ਰਿਫਿਊਜ਼ ਫੋਰ ਦੀ ਫਰਸਟ ਟਾਈਮ ਜੇ ਵੀਜ਼ਾ ਐਪਲੀਕੇਸ਼ਨ 190 ਰਿਫਿਊਜ਼ ਹੋ ਗਈ ਜੀ ਤਾਂ ਤੁਸੀਂ AAT ਅਪਲਾਈ ਕਰ ਸਕਦੇ ਹੋ ਜੀ ਵੀਜ਼ਾ ਤਾਂ ਦੁਬਾਰਾ ਤੋਂ ਤੁਹਾਨੂੰ ਦੁਬਾਰਾ ਤੋਂ ਐਲੀਜੀਬਲ ਹੋਣਾ ਪਊਗਾ ਜੀ ਜੀ ਪਰ 190 ਯੂ ਬੈਟਰ ਗੈਟ ਐਡਵਾਈਸ ਲੈ ਲੈਣੀ ਚਾਹੀਦੀ ਜੀ ਕਿਉਂਕਿ ਮੇਰੇ ਹਿਸਾਬ ਨਾਲ 190 ਰਿਫਿਊਜ਼ ਇਹ ਤਾਂ ਬਹੁਤ ਵੱਡੀ ਗੱਲ ਹੈ ਜੀ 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 ਬਿਲਕੁਲ ਜੀ ਅਤੇ ਸਾਹਿਲਪੁਰੀ ਜੀ ਸ਼ਾਇਦ ਆਈ ਥਿੰਕ ਉਹ ਟੈਗ ਕਰ ਰਹੇ ਨੇ ਆਪਣੇ ਫਰੈਂਡਸ ਨੂੰ ਅਤੇ ਨਾਲ ਹੀ ਜਸਕਰਨ ਸਿੰਘ ਢਿੱਲੋਂ ਪੁੱਛ ਰਹੇ ਨੇ ਬੈਸਟ ਕੰਸਲਟੈਂਟ ਐਕਚੁਲੀ ਕਹਿ ਰਹੇ ਨੇ ਜੀ ਬੈਸਟ ਕੰਸਲਟੈਂਟ ਇਨ ਆਸਟ੍ਰੇਲੀਆ ਅਜੇ ਬਾਂਸਲ ਮਸਟ ਵਿਜ਼ਿਟ ਹਿਮ ਫੋਰ ਆਲ ਟਾਈਪ ਆਫ ਵੀਜ਼ਾਸ
जी मैं भी बिल्कुल अग्री हाँ, जे थोड़ी कोई भी वीज़ा रिलेटिड तुहानू कोई भी कंसर्न है तो तुसी प्लीज़ अजय बांसल जी ने जरूर मिलो और एक बहुत ही वधिया माइग्रेशन एक्सपीरियंस जिहड़े कंसल्टेंट ने तुहाडी हर एक जिहड़ी भी वीज़ा रिलेटिड प्रॉब्लम जिहड़ी आ उहनू सॉल्व कर सकदे ने। हाँ जी जी हुण असीं गलबात दुबारा करदे हाँ ते दुबारा अपने टॉपिक ते वापस आने हाँ जी। असीं गल कीती है शेफ कुक ते नर्स मोटर मकैनिक बट मैनू ने कहा भी तुसी जाके इंजीनियरिंग करो जब क्यों है मोटर मकैनिक दा कोर्स सीगा बट हां तुसी सॉरी की क्वेश्चन नहीं वधिया सीगी तुसी जदों अपना एक्सपीरियंस शेयर कर दियो आई मीन जदों ऑटोमोटिव इंजीनियरिंग सुनदा जी मैनू अपना याद आ जांदा भी मैनू ਕਿੱਦਾਂ ਏਜੰਟ ਨੇ ਇੱਕ ਵਧੀਆ ਕੋਰਸ ਵਿੱਚ ਭੇਜ ਦਿੱਤਾ ਜੀ ਮੋਟਰ ਮਕੈਨਿਕ ਵਾਲੇ ਆਟੋਮੋਟਿਵ ਇੰਜੀਨੀਅਰਿੰਗ ਕਹਿ ਕੇ ਜੀ ਜੀ ਬਿਲਕੁਲ ਜੀ ਅਤੇ ਅਮਿਤ ਸਿੰਘ ਜੀ ਤੁਹਾਡੇ ਹੀ ਐਕਸਪੀਰੀਅੰਸ ਦੇ ਨਾਲ ਲਾਈਫ ਐਕਸਪੀਰੀਅੰਸ ਦੇ ਨਾਲ ਰਲਦਾ ਮਿਲਦਾ ਸਵਾਲ ਹੈ ਜੀ ਅਮਿਤ ਸਿੰਘ ਜੀ ਪੁੱਛ ਰਹੇ ਨੇ ਹੈਲੋ ਸਰ ਵਟ ਮੈਕਸੀਮਮ ਪੁਆਇੰਟ ਰਿਕੁਆਇਰਡ ਫੋਰ ਪੀ ਆਰ ਇਨ ਮਕੈਨੀਕਲ ਇੰਜੀਨੀਅਰ ਜਿੰਨੇ ਪੁਆਇੰਟ ਕਰ ਲਉਂਗੇ ਅਮਿਤ ਜੀ ਉਨੇ ਘੱਟ ਨੇ ਜੀ ਪਰ ਕਿਤੇ ਨਾ ਕਿਤੇ ਲਾਸਟ ਇਨਵੀਟੇਸ਼ਨ 95 'ਤੇ ਆਇਆ ਜੀ ਬਟ ਮਕੈਨੀਕਲ ਇੰਜੀਨੀਅਰਿੰਗ ਵਾਲੇ ਨੂੰ ਅਸੀਂ ਪਿਛਲੀ ਵਾਰ ਵੀ ਦੱਸਿਆ ਸੀ ਕਿਤੇ ਨਾ ਤੁਸੀਂ ਉਹਨੂੰ ਮਕੈਨਿਕ ਇੰਜੀਨੀਅਰ ਦੇ ਨਾਲ ਨਾਲ ਇੰਜੀਨੀਅਰ ਟੈਕਨੋਲੋਜਿਸਟ ਦੀ ਵੀ ਸਕਿੱਲ ਅਸੈਸਮੈਂਟ ਕਰਵਾਓ ਜੀ ਕਿਉਂਕਿ ਮਕੈਨਿਕ ਇੰਜੀਨੀਅਰਿੰਗ ਦੀ ਜੋਬ ਮਿਲਣਾ ਅਤੇ ਐਕਸਪੀਰੀਅੰਸ ਮਿਲਣਾ ਥੋੜ੍ਹਾ ਔਖਾ ਪਰ ਇੰਜੀਨੀਅਰ ਟੈਕਨੋਲੋਜਿਸਟ ਬੀਂਗ ਅ ਟੈਕਨੀਸ਼ੀਅਨ ਇਹਦੇ ਜੋਬ ਪ੍ਰੋਸਪੈਕਟ ਵੱਧ ਨੇ ਜੀ ਅਤੇ ਐਕਸਪੀਰੀਅੰਸ ਮਿਲਣਾ ਵੀ ਸੌਖਾ ਅਤੇ ਕਿਤੇ ਸਟੇਟ ਵੀ ਸੌਖੀ ਮਿਲ ਜਾਂਦੀ ਹੈ ਜੀ। ਜੀ ਇਸ ਤੋਂ ਨਾਲ ਹੀ ਮੈਨੂੰ ਪਤਾ ਹੈ ਕਿ ਇਹ ਜਿਹੜਾ ਮੈਂ ਤੁਹਾਨੂੰ ਸਵਾਲ ਪੁੱਛ ਰਹੀ ਹਾਂ ਇਸ ਮਤਲਬ ਵੀ ਰਿਲੇਟਿਡ ਤਾਂ ਨਹੀਂ ਆ ਪਰ ਹਰਜੋਤ ਸਿੰਘ ਜੀ ਇਹ ਬਹੁਤ ਹੀ ਵਧੀਆ ਡਾਇਰੈਕਟਰ ਨੇ ਮੈਂ ਇਹਨਾਂ ਨੂੰ ਪਰਸਨਲੀ ਜਾਣਦੀ ਹਾਂ ਇਹ ਪੁੱਛ ਰਹੇ ਨੇ ਕਿ ਹੁਣ ਵਿਜ਼ਿਟਰ ਲੱਗ ਸਕਦਾ ਹੈ ਆਈ ਥਿੰਕ ਇਹ ਚਾਹੁੰਦੇ ਨੇ ਕਿ ਸਿੰਗਰ ਵਗੈਰਾ ਆਉਣ ਬਹੁਤ ਵਧੀਆ ਮਿਊਜ਼ਿਕ ਵੀ ਡਾਇਰੈਕਟਰ ਨੇ ਤਾਂ ਕਿ ਪੁੱਛਣਾ ਚਾਹੁੰਦੇ ਨੇ ਕਿ ਸ਼ਾਇਦ ਮਿਊਜ਼ਿਕ ਬਾਰੇ ਕਿ ਕਿਵੇਂ ਜਿੱਦਾਂ ਐਲਬਮਸ ਵਗੈਰਾ ਵਾਸਤੇ ਜੇ ਕਿਸੇ ਦਾ ਵਿਜ਼ਿਟਰ ਵੀਜ਼ਾ ਵਗੈਰਾ ਲੱਗਣਾ ਵਿਜ਼ਿਟਰ ਵੀਜ਼ਾ ਅਪਲਾਈ ਕਰ ਸਕਦੇ ਆ ਜੀ ਪਰ ਲੱਗਣ ਦਾ ਹਜੇ ਮੈਨੂੰ ਲੱਗਦਾ ਵੀ ਜਦੋਂ ਤੱਕ ਲੋਕਡਾਊਨ ਨਹੀਂ ਖੁੱਲਦਾ ਉਦੋਂ ਤੱਕ ਲੱਗਣ ਦੇ ਚਾਂਸ ਘੱਟ ਨੇ ਪਰ ਫਿਰ ਵੀ ਅਸੀਂ ਕਿਤੇ ਨਾ ਕਿਤੇ ਕਹਿੰਦੇ ਹਾਂ ਜੀ ਵੀ ਅਪਲਾਈ ਕਰ ਦਿਓ ਜੇ ਤੁਸੀਂ ਜੈਨੂਇਨ ਵਿਜ਼ਿਟਰ ਹੋ ਜਿਵੇਂ ਅਜੇ ਹਰਜੋਤ ਜੀ ਸਿੰਗਰ ਨੇ ਤਾਂ ਡੈਫੀਨਟਲੀ ਦੇ ਵੀ ਅ ਜੈਨੂਇਨ ਵਿਜ਼ਿਟਰ ਸੀ ਅਪਲਾਈ ਕਰ ਦਿਓ ਤਾਂ ਜਦੋਂ ਲੋਕਡਾਊਨ ਖੁੱਲੇ ਤਾਂ ਦੇ ਵੀ ਦਾ ਫਸਟ ਪਰਸਨ ਟੂ ਕਮ ਟੂ ਆਸਟ੍ਰੇਲੀਆ ਹਾਂਜੀ ਮੇਰੇ ਖਿਆਲ ਨਾਲ ਕਾਫੀ ਕੀਤੀ ਜਾਵੇ ਜੀ ਮਲਟੀ ਟੈਲੈਂਟਿਡ ਬੰਦੇ ਨੇ ਕਿਉਂਕਿ ਮੈਂ ਉਹਨਾਂ ਨੂੰ ਐਜ਼ ਏ ਸਿੰਗਰ ਵੀ ਦੇਖਿਆ ਤੇ ਐਜ਼ ਏ ਡਾਇਰੈਕਟਰ ਵੀ ਦੇਖਿਆ ਨੇ ਤੇ ਹਾਂਜੀ ਮੈਨੂੰ ਲੱਗਦਾ ਹੈ ਕਿ ਅਸੀਂ ਗੱਲਾਂ ਬਹੁਤ ਨੇ ਇਸ ਟੌਪਿਕ ਦੇ ਰਿਲੇਟਿਡ ਅਤੇ ਅਸੀਂ ਨਾਲ ਨਾਲ ਗੱਲਾਂ ਵੀ ਕਰਾਂਗੇ ਪਰ ਟਾਈਮ ਹੈ ਜੀ ਇੱਕ ਬ੍ਰੇਕ ਦਾ ਬ੍ਰੇਕ ਤੋਂ ਬਾਅਦ ਤੁਹਾਡੇ ਸਵਾਲਾਂ ਦੇ ਜਵਾਬ ਲੈ ਕੇ ਅਸੀਂ ਹਾਜ਼ਰ ਹੋਵਾਂਗੇ ਧੰਨਵਾਦ ਜੀ ਸਤਿ ਸ਼੍ਰੀ ਅਕਾਲ ਜੀ ਅਤੇ ਬਹੁਤ ਬਹੁਤ ਸਵਾਗਤ ਹੈ ਸਾਡੀ ਆਡੀਅੰਸ ਦਾ ਪ੍ਰੋਗਰਾਮ ਇਮੀਗ੍ਰੇਸ਼ਨ ਫੋਰ ਯੂ 'ਤੇ ਜੀ ਅਤੇ ਗੱਲਬਾਤ ਆਪਣੀ ਜਾਰੀ ਕਰਦੇ ਹਾਂ ਅਤੇ ਸਭ ਤੋਂ ਪਹਿਲਾਂ ਅਸੀਂ ਆਪਣੇ ਜਿਹੜੇ ਕਮੈਂਟ ਲੈਂਦੇ ਹਾਂ ਸਾਡੇ ਆਡੀਅੰਸ ਦੇ ਅਤੇ ਜਿਹੜਾ ਕਮੈਂਟ ਹੈ ਜੀ ਮੈਨੂੰ ਲੱਗਦਾ ਜਿਹੜਾ ਬਹੁਤ ਹੀ ਵਧੀਆ ਅਤੇ ਕਾਫੀ ਜਿਹੜਾ ਸਾਡੇ ਵਾਸਤੇ ਵੀ ਜਿਹੜਾ ਕਾਫੀ ਐਨਰਜੈਟਿਕ ਹੈ ਜੀ ਕਮੈਂਟ ਹੈ ਜੀ ਕਿੱਥੇ ਗਿਆ ਜੀ ਕਮੈਂਟ ਹਾਂਜੀ ਕਿਉਂਕਿ ਕਮੈਂਟਸ ਹੀ ਬਹੁਤ ਜ਼ਿਆਦਾ ਨੇ ਅਤੇ ਚਲੋ ਜੀ ਸਟਾਰਟ ਕਰਦੇ ਹਾਂ ਜੀ ਆਪਾਂ ਸੋਰੀ ਉਮੇਸ਼ ਪਾਂਡਿਆ ਜੀ ਤੋਂ ਹਾਂਜੀ ਜੀ ਸਰ ਮੇਰੀ ਬੇਟੀ ਐਡੀਲੇਡ ਮੇ ਮਾਸਟਰ ਇਨ ਟੀ ਐਸ ਓ ਐਲ ਕਰ ਰਹੀ ਹੈ ਉਸਕੇ ਪੀ ਆਰ ਕੇ ਚਾਂਸਿਸ ਕੈਸੇ ਰਹੇਗੇ ਉਮੇਸ਼ ਜੀ ਥੈਂਕ ਯੂ ਵੈਰੀ ਮਚ ਫੋਰ ਦਾ ਕੁਸ਼ਚਨ ਪਰ ਇਹ ਥੋੜ੍ਹਾ ਜਿਹਾ ਸਾਡੇ ਅੱਜ ਦੇ ਟੋਪਿਕ ਤੋਂ ਥੋੜ੍ਹਾ ਔਫ ਹੈ ਜੀ ਅਸੀਂ ਇਹਨੂੰ ਨੋਟ ਰੱਖਾਂਗੇ ਅਤੇ ਤੁਹਾਨੂੰ ਜਲਦੀ ਤੋਂ ਜਲਦੀ ਅਗਲੇ ਪ੍ਰੋਗਰਾਮ 'ਚ ਇਹਦਾ ਆਨਸਰ ਦੇਵਾਂਗੇ ਜੀ ਜੀ ਅਤੇ ਇਸ ਤੋਂ ਬਾਅਦ ਜੀ ਅਮਿਤ ਸਰਾਨ ਜੀ ਪੁੱਛ ਰਹੇ ਹੈ ਮੋਰ ਇਨਫੋ ਅਬਾਊਟ ਪੇਂਟਿੰਗ ਐਂਡ ਡੈਕੋਰੇਸ਼ਨ ਪਲੀਜ਼ ਜਿਵੇਂ ਅਸੀਂ ਸਟਾਰਟਿੰਗ ਦੇ ਵਿੱਚ ਪਹਿਲਾਂ ਹੀ ਦੱਸਿਆ ਜੀ ਵੀ ਅਸੀਂ ਇਹਦੇ ਬਾਰੇ ਅਗਲਾ ਪ੍ਰੋਗਰਾਮ ਕਰਾਂਗੇ ਜਿਹਦੇ ਵਿੱਚ ਜਿਹੜੇ ਟੋਪਿਕ ਅੱਜ ਕਵਰ ਨਹੀਂ ਹੋਏ ਜੀ ਉਹਨਾਂ ਨੂੰ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਸੁਖਦੀਪ ਸੰਧੂ ਜੀ ਪੁੱਛ ਰਹੇ ਨੇ ਵੈਨ ਵਿਲ ਬੀ ਓ ਬੀ ਏ ਇਗਜ਼ਾਮ ਓਪਨ ਫੋਰ ਓਵਰਸੀਜ਼ ਨਰਸ ਟੂ ਗੈਟ ਆਰ ਐਨ ਔਰ ਵਿਲ ਗੋ ਟੂ ਮਾਸਟਰ ਆਫ ਨਰਸਿੰਗ ਫੋਰ ਗੈਟ ਆਰ ਐਨ ਮੇਰੀ ਐਡਵਾਈਸ ਇਹ ਹੈ ਜੀ ਵੀ ਤੁਸੀਂ ਐਗਜ਼ਾਮ ਦੀ ਵੇਟ ਨਾ ਕਰੋ ਜੀ ਕਿਤੇ ਨਾ ਕਿਤੇ ਕਰੋਨਾ ਕਰਕੇ ਜਾਂ ਰਸ਼ ਕਰਕੇ ਇਸ ਚੀਜ਼ ਨੇ ਡਿਲੇਅ ਹੋ ਰਹੀ ਹੈ ਜੀ ਅਤੇ ਐਗਜ਼ਾਮ ਫਿਰ ਵੀ ਐਗਜ਼ਾਮ ਹੈ ਜੀ ਕਿ ਜੇ ਕਿਤੇ ਵੀ ਕੋਈ ਥੋੜ੍ਹੀ ਬਹੁਤੀ ਗਲਤੀ ਕਰਕੇ ਤੁਸੀਂ ਆਪਣਾ ਮੌਕਾ ਖੁੰਝ ਜਾਓਗੇ ਜੇ ਤੁਸੀਂ ਅਫੋਰਡ ਕਰ ਸਕਦੇ ਹੋ ਅਤੇ ਤੁਹਾਡੇ ਕੋਲ ਵੈਲਿਡ ਵੀਜ਼ਾ ਹੈਗਾ ਤਾਂ ਮਾਸਟਰ ਆਫ ਨਰਸਿੰਗ ਕਰਕੇ ਆਪਣਾ ਜਲਦੀ ਰਜਿਸਟਰਡ ਹੋ ਜਾਓ ਜੀ ਲੋਕਲ ਕੁਆਲੀਫਿਕੇਸ਼ਨ ਦਾ ਵੈਸੇ ਵੀ ਤੁਹਾਨੂੰ ਇਲਾਕਾ ਐਜ਼ ਅ ਫਿਊਚਰ ਦੇ ਵਿੱਚ ਵੀ ਫਾਇਦਾ ਜੀ ਤਾਂ ਇਸ ਕਰਕੇ ਉਹ ਵੀ ਐਗਜ਼ਾਮ ਦੀ ਵੇਟ ਨਾ ਕੀਤੀ ਜਾਵੇ ਜੀ ਜੀ ਅੱਜ ਜੀ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ ਕਾਫੀ ਬਰਨਿੰਗ ਟੌਪਿਕ ਹੈ ਜਿਹੜਾ ਅਸੀਂ ਅੱਜ ਡਿਸਕਸ ਕਰ ਰਹੇ ਹਾਂ ਤੇ ਮੈਨੂੰ ਇਦਾਂ ਲੱਗ ਰਿਹਾ ਕਿ ਇੰਨੇ ਕੁ ਜ਼ਿਆਦਾ ਕਮੈਂਟਸ ਨੇ ਮੈਂ ਇੰਨੀ ਕਨਫਿਊਜ਼ ਹੋ ਰਹੀ ਹਾਂ ਕਿ ਕਿਹੜਾ ਕਮੈਂਟ ਮੈਂ ਪਹਿਲਾਂ ਲਵਾਂ ਕਿਹੜਾ ਰੈਲੀਵੈਂਟ ਹੈ ਕਿ ਮੈਂ ਸਭ ਤੋਂ ਪਹਿਲਾਂ ਲਵਾਂ ਤੇ
ਤੁਹਾਨੂੰ ਮੈਨੂੰ ਲੱਗਦਾ ਕਿ ਜਿਹੜਾ ਇਮੀਗ੍ਰੇਸ਼ਨ ਜਿਹੜਾ ਪ੍ਰੋਗਰਾਮ ਹੈ ਜਿਹੜਾ ਹਰ ਵੀਕ ਜਿਹੜਾ ਕਰਨਾ ਚਾਹੀਦਾ ਹੈ ਤਾਂ ਕਿ ਜਿਹੜੇ ਸਾਡੇ ਆਡੀਅנס ਨੇ ਜਿਹੜੇ ਉਹਨਾਂ ਦੇ ਸਵਾਲ ਨੇ ਵੱਧ ਤੋਂ ਵੱਧ ਅਸੀਂ ਕਵਰ ਵੀ ਕਰ ਸਕੀਏ ਜੀ ਜਿੰਨੀ ਜ਼ਰੂਰ ਟਰਾਈ ਕਰਾਂਗੇ ਜੀ ਵੀ ਨੈਕਸਟ ਵੀਕ ਵੀ ਜੇ ਆਪਾਂ ਐਜੂਕੇਸ਼ਨ ਵਾਲਿਆਂ ਨਾਲ ਥੋੜਾ ਜਿਹਾ ਹਿੱਸਾ ਪਾ ਸਕੀਏ ਜੀ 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 ਕਿਉਂਕਿ ਜਿਸ ਤਰ੍ਹਾਂ ਦਾ ਆਪਾਂ ਨੂੰ ਰਿਸਪੌਂਸ ਮਿਲ ਰਿਹਾ ਤੇ ਜਿੰਨਾ ਕੁ ਆਪਾਂ ਮਿਸ ਕੀਤਾ ਉਹਨੂੰ ਪੂਰਾ ਕਵਰ ਕਰੀਏ ਜੀ ਜੀ ਕਿਉਂਕਿ ਮੈਨੂੰ ਲੱਗਦਾ ਕਿ ਜਿਹੜਾ ਪੀਆਰ ਹੈ ਇੱਕ ਬਹੁਤ ਹੀ ਜ਼ਰੂਰੀ ਚੀਜ਼ ਹੁੰਦੀ ਹੈ ਸਾਰਿਆਂ ਵਾਸਤੇ ਤੇ ਹਰ ਕੋਈ ਚਾਹੁੰਦਾ ਹੈ ਕਿ ਜਿਹੜੀ ਪੀਆਰ ਹੈ ਨਾ ਉਹਦਾ ਫੀਲਡ ਕਿੱਦਾਂ ਵੀ ਅਸੀਂ ਅਪਲਾਈ ਕਰ ਸਕੀਏ ਸਵਾਤੀ ਜੀ ਗਾਈਡੈਂਸ ਦਾ ਬਹੁਤ ਫਰਕ ਪੈਂਦਾ ਜੀ ਦੇਖੋ ਮੈਨੂੰ ਬੜਾ ਦੁੱਖ ਲੱਗਦਾ ਜਦੋਂ ਮੇਰੇ ਸਾਹਮਣੇ ਕੋਈ ਮੇਰੇ ਨਾਲ ਦਾ ਆਇਆ ਬੈਠ ਕੇ ਮੈਥੋਂ ਪੀਆਰ ਬਾਰੇ ਪੁੱਛ ਰਿਹਾ ਹੁੰਦਾ ਜੀ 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 ਸਾਡਾ ਰੋਜ਼ ਦਾ ਅੰਮਾ ਜੀ ਕੋਈ ਬੰਦਾ ਵਿਚਾਰਾ ਜਿਹੜਾ 2006 7 8 ਦੇ ਬੰਦੇ ਆਏ ਨੇ ਜੀ ਤੇ ਆਗੇ ਪੀਆਰ ਬਾਰੇ ਪੁੱਛਦੇ ਨੇ ਜੀ ਜੀ ਰੀਸੈਂਟਲੀ ਹੀ ਮੇਰੇ ਕੋਲ ਇੱਕ ਲੇਡੀ ਆਈ ਸੀ ਵਿਚਾਰੇ ਉਹ ਮਤਲਬ ਕਿ ਮਿਸ ਗਾਈਡ ਹੋ ਕੇ ਹੁਣ ਫੈਡਰਲ ਕੋਰਟ ਤੇ ਪਹੁੰਚ ਚੁੱਕੇ ਨੇ ਜੀ ਤੇ ਮਤਲਬ ਕਿ ਵੀ ਉਹਨਾਂ ਨੂੰ ਅੱਗੇ ਰਾਹ ਹੀ ਨਹੀਂ ਦੱਸਿਆ ਗਿਆ ਜਦ ਕਿ ਉਹ ਸਟੇਟ ਵੇ ਐਲੀਜੀਬਲ ਸੀਗੇ ਜੀ ਉਹਨਾਂ ਨੇ ਆਪਣੀ ਫੀਲਡ ਕੁਆਲੀਫਿਕੇਸ਼ਨ ਵੀ ਹੈਗੇ ਜੀ ਤੇ ਆਪਣੀ ਫੀਲਡ ਦੇ ਵਿੱਚ ਵੀ ਨੇ ਆਪਣਾ ਕੰਮ ਵੀ ਕੀਤਾ ਜੀ ਉਹਨਾਂ ਨੇ ਫਿਰ ਵੀ ਕਿਤਨਾ ਕਿਤੇ ਉਹ ਜ਼ਿਆਦਾ ਸਹੀ ਵਕੀਲ ਕੋਲ ਨਹੀਂ ਗਏ ਜੀ ਜਾਂ ਉਹਨਾਂ ਨੇ ਕਿਸੇ ਸਲਾਹ ਨਹੀਂ ਮੰਨੀ ਅੱਜ ਦੀ ਘੜੀ ਉਹਨਾਂ ਨੂੰ ਅੱਗੇ ਕੋਈ ਰਾਹ ਨਹੀਂ ਦਿਖ ਰਿਹਾ ਸੀ ਜੀ ਜੀ ਤਾਂ ਇਸ ਕਰਕੇ ਜਦੋਂ ਵੀ ਕਿਸੇ ਨਾ ਕਿਸੇ ਨੂੰ ਸਹੀ ਗਾਈਡ ਮਿਲਦੀ ਹੈ ਤਾਂ ਡੈਫੀਨਿਟਲੀ ਲੋਕ ਐਕਸਾਈਟਡ ਹੁੰਦੇ ਨੇ ਜੀ ਜੀ ਡੈਫੀਨਿਟਲੀ ਕਿਉਂਕਿ ਤੁਸੀਂ ਜਿਹੜਾ ਪ੍ਰੋਗਰਾਮ ਹੈ ਜਿਹੜੀ ਅਪਡੇਸ਼ਨ ਜਿਹੜੀ ਵੀ ਕੋਈ ਅਪਡੇਟ ਹੁੰਦਾ ਵੀਜ਼ਾ ਦੇ ਰਿਲੇਟਡ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀ ਆਡੀਅנס ਤੱਕ ਪਹੁੰਚਾਉਂਦੇ ਹੋ ਤਾਂ ਹੀ ਜਿਹੜੀ ਆਡੀਅנס ਹੈ ਉਹ ਕਮੈਂਟ ਕਰ ਕਰਕੇ ਪੁੱਛਦੀ ਹੈ ਕਿ ਅਜੇ ਬਾਂਸਲ ਜੀ ਕਿੱਥੇ ਰਹਿ ਗਏ ਨੇ ਤੁਹਾਡਾ ਪਿਆਰਾ ਹੀ ਸਾਰਿਆਂ ਦਾ ਜੀ ਜੀ ਬਿਲਕੁਲ ਜੀ ਤੇ ਨਾਲ ਨਾਲ ਫਿਰ ਗੱਲਬਾਤ ਆਪਣੀ ਜਾਰੀ ਕਰਦੇ ਹਾਂ 190 ਜਿੱਦਾਂ ਅਸੀਂ ਗੱਲ ਕਰ ਰਹੇ ਸੀ ਜਿਵੇਂ ਕਿ ਅਸੀਂ ਆਪਣੀ ਕਨਵਰਸੇਸ਼ਨ ਛੱਡੀ ਸੀ ਕਿ 190 ਬਿਲਕੁਲ ਜੀ 190 ਫੋਰ ਐਗਜ਼ਾਮਪਲ ਜੇ ਅਸੀਂ ਕਰ ਰਹੇ ਹਾਂ ਜੇ ਕੋਈ ਸਟੂਡੈਂਟ 190 ਤੇ ਐਲੀਜੀਬਲ ਨਹੀਂ ਹੈਗਾ ਆਕਿਊਪੇਸ਼ਨ ਵਾਸਤੇ ਬਹੁਤ ਨੇ ਜਿਹੜੇ ਐਲੀਜੀਬਲ ਨਹੀਂ ਹੈਗੇ ਜੀ ਜੀ ਤੇ ਜੇ ਉਹ 491 ਜਾਂਦੇ ਨੇ 491 ਜਿਹੜੀ ਕੈਟਾਗਰੀ ਉਹਦੇ ਤੇ ਜਾਂਦੇ ਨੇ ਤੇ ਉਹ ਕੀ ਉਹਦੇ ਕੀ ਰਿਕੁਆਇਰਮੈਂਟਸ ਕੀ ਨੇ ਤੇ ਕਿਹੜੀ ਕਿਹੜੀ ਸਟੇਟ ਜਿਹੜੀ ਹੈ ਉਹ ਉੱਥੇ ਜਾ ਕੇ ਜਿਹੜੇ ਅਪਲਾਈ ਕਰ ਸਕਦੇ 491 ਵਿੱਚ ਦੇਖੋ ਜੀ 491 ਇੱਕ ਬਹੁਤ ਨਵਾਂ ਵੀਜ਼ਾ ਜਿਹੜਾ ਪਿਛਲੇ ਹਜੇ ਹੁਣੀ ਨਵੰਬਰ ਦੇ ਵਿੱਚ ਗਵਰਨਮੈਂਟ ਨੇ ਲਾਂਚ ਕੀਤਾ ਤੇ ਕਿਤੇ ਨਾ ਕਿਤੇ ਆਈ ਬਿਲੀਵ ਇਟ ਇਜ਼ ਹੇਅਰ ਟੂ ਸਟੇ ਤਾਂ ਇਹ ਲੰਬੇ ਟਾਈਮ ਤੱਕ ਰਹੂਗਾ ਜੀ ਤੇ ਜਿਵੇਂ ਤੁਹਾਨੂੰ ਕਿਹਾ ਜੀ ਸਟੇਟਾਂ ਇਹਦੇ ਲਈ 15 ਪੁਆਇੰਟ ਵੀ ਦੇ ਰਹੀਆਂ ਨੇ ਜੀ ਤੇ ਉਦੋਂ ਬਾਅਦ ਇਹਦੇ ਲਈ ਜਿਹੜੇ ਰੂਲਸ ਨੇ ਉਹ ਥੋੜੇ ਜਿਹੇ ਲੀਨੀਅੰਟ ਨੇ ਜੀ 190 ਨਾਲੋਂ ਵਾਈ ਰੀਜ਼ਨ ਕੀ ਨੇ ਰੀਜ਼ਨ ਰੀਜਨਲ ਇੱਕ ਤਾਂ ਪਹਿਲੀ ਗੱਲ ਰੀਜਨਲ ਵੀਜ਼ਾ ਜੀ ਤਾਂ ਜਿਵੇਂ ਜਿਹੜੇ ਆਸਟ੍ਰੇਲੀਆ ਦੇ ਅਨਡਿਵੈਲਪ ਏਰੀਏ ਨੇ ਉੱਥੇ ਜਾ ਕੇ ਲੋਕ ਰਹਿਣਗੇ ਤਾਂ ਆਸਟ੍ਰੇਲੀਅਨ ਇਕਨੋਮੀ ਨੂੰ ਫਾਇਦਾ ਸਟੇਟਾਂ ਨੂੰ ਫਾਇਦਾ ਜੀ ਤੇ ਇਹੀ ਆਸਟ੍ਰੇਲੀਆ ਦਾ ਮਕਸਦ ਆ ਵੀ ਸਟੇਡੀਅਮ ਓਵਰ ਕਰਾਊਡਡ ਨਾ ਹੋਣ 190 ਦਾ ਪਿੰਦਾ ਪੀਅਰ ਹੈ ਨਾ ਕਿਤੇ ਵੀ ਰਹਿ ਸਕਦਾ ਆਸਟ੍ਰੇਲੀਆ ਬਟ ਜਿਹੜਾ 491 ਆ ਉਹਨੂੰ ਰੀਜਨਲ ਵਿੱਚ ਹੀ ਰਹਿਣਾ ਪਊ ਜੀ ਦੂਸਰੀ ਗੱਲ ਉਹਦੇ ਉੱਤੇ ਕੰਡੀਸ਼ਨ ਆ ਜੀ ਵੀ ਉਹਨੇ 53,000 ਸਮਥਿੰਗ ਜਿਹੜੇ ਵੀ ਥ੍ਰੈਸ਼ਹੋਲਡ ਹੈ ਉਹਨੇ ਪੈਸੇ ਕਮਾਣੇ ਹੀ ਕਮਾਣੇ ਨੇ ਤਾਂ ਆਸਟ੍ਰੇਲੀਅਨ ਗਵਰਨਮੈਂਟ ਲਈ ਕਿਤੇ ਨਾ ਕਿਤੇ ਟੈਕਸ ਪੱਕਾ ਜੀ ਉਦੋਂ ਬਾਅਦ ਚਲੋ ਇਹਨਾਂ ਨੇ ਬੈਨੀਫਿਟ ਦੇ ਦੇ ਬਟ ਫਿਰ ਵੀ ਜਿਹੜੇ ਹੋਰ ਬੈਨੀਫਿਟ ਨੇ ਕਾਨਵੈਲ ਸਪੋਰਟਡ ਪੇ ਹੈਕਸ ਉਹ ਸ਼ਾਇਦ ਇਹਨਾਂ ਨੂੰ ਨਹੀਂ ਮਿਲਣਗੇ ਜੀ ਤਾਂ ਆਸਟ੍ਰੇਲੀਅਨ ਗਵਰਨਮੈਂਟ ਕੋਲ ਵਰਕਰ ਵੀ ਹੋ ਗਿਆ ਤੇ ਇਹਨਾਂ ਨੂੰ ਬੈਨੀਫਿਟ ਵੀ ਦੇਣੇ ਪਏ ਇਸ ਕਰਕੇ ਇਹ ਜ਼ਿਆਦਾ ਮਤਲਬ ਕਿ ਪੁਸ਼ ਕਰ ਰਹੇ ਨੇ ਵੀ ਲੋਕ 491 ਕਰਨੀ ਜਾਣ ਜੀ ਸੌਰੀ ਬਾਂਸਲ ਜੀ ਮੈਂ ਤੁਹਾਨੂੰ ਇੱਕ ਹੋਰ ਚੀਜ਼ ਪੁੱਛਣਾ ਚਾਹੁੰਦੀ ਕਿ ਜਿਵੇਂ ਤੁਸੀਂ ਕਿਹਾ ਕਿ ਜਿਹਦਾ 491 ਆ ਜਿਹੜਾ ਵੀਜ਼ਾ ਉਹਦੀ ਰਿਕੁਆਇਰਮੈਂਟ ਇਹ ਹੈ ਕਿ ਤੁਹਾਨੂੰ ਉੱਥੇ ਹੀ ਜਾ ਕੇ ਰਹਿਣਾ ਪਏਗਾ ਨਹੀਂ ਜੀ ਉਹਦੀ ਰਿਕੁਆਇਰਮੈਂਟ ਇਹ ਹੈ ਤੁਹਾਨੂੰ ਰੀਜਨਲ ਵਿੱਚ ਰਹਿਣਾ ਪਏਗਾ ਜੀ ਜੀ ਰੀਜਨਲ ਤੋਂ ਬਾਅਦ ਪੀਆਰ ਤੋਂ ਬਾਅਦ ਫੋਰ ਐਗਜ਼ਾਮਪਲ ਜੇ ਉਹਨਾਂ ਨੂੰ ਮਿਲ ਜਾਂਦਾ ਤਾਂ ਜਦੋਂ ਤੁਹਾਨੂੰ ਪੀਆਰ ਮਿਲ ਜਾਂਦੇ ਤਾਂ ਤੁਸੀਂ ਕਿਸੇ ਵੀ ਆਸਟ੍ਰੇਲੀਆ ਵਿੱਚ ਮੂਵ ਹੋ ਸਕਦੇ ਹੋ ਜੀ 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 ਤਾਂ ਰੀਜਨਲ ਆਸਟ੍ਰੇਲੀਆ ਦੀ 491 ਤੁਹਾਨੂੰ ਕਿਸੇ ਵੀ ਸਟੇਟ ਦਾ ਮਿਲਿਆ ਉਦੋਂ ਬਾਅਦ ਤੁਸੀਂ ਪੂਰੇ ਆਸਟ੍ਰੇਲੀਆ ਦੇ ਵਿੱਚ ਜਦੋਂ ਤੁਹਾਨੂੰ ਮਿਲ ਜਾਂਦਾ ਕਿਸੇ ਵੀ ਰੀਜਨਲ ਏਰੀਆ ਵਿੱਚ ਰਹਿ ਕੇ ਰਹਿ ਸਕਦੇ ਹੋ ਜੀ ਜੀ ਬਿਲਕੁਲ ਜੀ ਤੇ ਬਲਦੇਵ ਸਿੰਘ ਜੀ ਪੁੱਛ ਰਹੇ ਨੇ ਬਾਈ ਜੀ ਹਾਊ ਮੱਚ ਟਾਈਮ ਡਸ ਇਟ ਟੇਕਸ ਆਫਟਰ ਫਿਲਿੰਗ ਦੀ ਐਪਲੀਕੇਸ਼ਨ ਫੋਰ ਦ ਪੀਆਰ ਡਿਪੈਂਡ ਕਰਦਾ ਬੜਾ ਸੌਰੀ ਹੈ ਜੀ ਬ੍ਰੌਡ ਕੁਐਸਚਨ ਹੈ ਜੀ ਹੁਣ ਤੁਸੀਂ ਕਿਹੜੇ 491 ਦਾ ਰੀਸੈਂਟ ਆਪਣਾ ਸਾਡਾ ਕੁਇਕਰ ਦਾ ਜੀ 4 ਵੀਕ ਦੇ ਵਿੱਚ ਵੀ ਆਇਆ ਜੀ 3 ਵੀਕ ਦੇ ਵਿੱਚ ਵੀ ਆਇਆ ਤੇ ਲੌਂਗਰ ਦੇ ਕੈਨ ਟੇਕ ਅਪ ਟੂ 6 ਮੰਥ ਡਿਪੈਂਡ ਕਰਦਾ ਜੀ ਤੁਸੀਂ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਹੈ ਜਾਂ ਨਹੀਂ ਕੀਤੀ ਮੈਡੀਕਲ ਕਰਵਾਇਆ ਪੁਲਿਸ ਚੈੱਕ ਕਰਵਾਇਆ ਨੇ ਜਾਂ ਨਹੀਂ ਕਰਵਾਇਆ ਜੀ ਜੀ ਬਿਲਕੁਲ ਜੀ ਤੇ ਇਕਬਾਲ ਸਿੰਘ ਜੀ ਸਾਨੂੰ ਬਹੁਤ ਹੀ ਵਧੀਆ ਫੀਡਬੈਕ ਦੇ ਰਹੇ ਨੇ ਕਹਿ ਰਹੇ ਨੇ ਕੀਪ ਅਪ ਗੁੱਡ ਵਰਕ ਥੈਂਕ ਯੂ ਇਕਬਾਲ ਜੀ ਤੇ ਸ਼ੀਤਲ ਦਾਸ ਜਿਹੜੇ ਤਵਨ ਪੁੱਛ ਰਹੇ ਨੇ ਸਰ ਇਨਰੋਲਡ ਨਾ 75 ਇਨ ਨਿਊ ਸਾਊਥ ਵੇਲ ਐਂਡ ਵਾਟਸ ਦੀ ਰਿਕੁਆਇਰਮੈਂਟਸ ਜਿਵੇਂ ਅਸੀਂ ਦੱਸਿਆ ਜੀ ਇਹ ਐਡੀਸ਼ਨਲ ਕ੍ਰਾਈਟੀਰੀਆ ਵਿੱਚ ਆ ਰਹੇ ਨੇ ਜੀ ਤਾਂ ਤੁਹਾਨੂੰ ਉੱਥੇ 6 ਮਹੀਨੇ ਰਹਿਣਾ ਪਊਗਾ ਤੇ 1 ਸਾਲ ਕੰਮ ਕਰਨਾ ਪਊਗਾ ਜੀ ਪਰ 70-75 ਪਰ ਨਿਊ ਸਾਊਥ ਵੇਲ ਬਹੁਤ ਕੰਪੀਟੀਟਿਵ ਸਟੇਟ ਹੈ ਜੀ ਤਾਂ ਕਿਤੇ ਨਾ ਕਿਤੇ ਅਸੀਂ ਰਿਕਮੈਂਡ ਕਰਦੇ ਹਾਂ ਜੀ ਵੀ ਜੇ ਤੁਹਾਡੇ ਕੋਲ ਜੋਬ ਹੈਗੀ ਹੈ ਤਾਂ ਠੀਕ ਹੈ ਜੀ ਨਹੀਂ ਕਿਤੇ ਨਹੀਂ ਤਾਂ ਹੋਰ ਸਟੇਟ ਜਿੱਥੇ ਜੋਬ ਮਿਲਦੀ ਆ ਤਾਂ ਪਹਿਲੀ ਗੱਲ ਜੋਬ ਜ਼ਰੂਰੀ ਆ ਜੀ ਵੀ ਜੇ ਤੁਹਾਨੂੰ ਕਿਸੇ ਵੀ ਸਟੇਟ ਵਿੱਚ ਜੋਬ ਮਿਲਦੀ ਹੈ ਤਾਂ ਉੱਥੇ ਮੂਵ ਹੋਣ ਬਾਰੇ ਸੋਚੋ ਤਾਂ ਜਿਵੇਂ ਆਪਣਾ ਗੱਲ ਕਰ ਰਹੇ ਸੀ ਆਪਣਾ ਕੁਈਨਸਲੈਂਡ ਦੇ ਵਿੱਚ ਗੋਲਡ ਕੋਸਟ ਵੀ ਰੀਜਨਲ ਏਰੀਆ ਵਿੱਚ ਆ ਜੀ ਤੁਸੀਂ ਜੇ ਉੱਥੇ ਜਾ ਕੇ 3 ਮਹੀਨੇ ਫੁੱਲ ਟਾਈਮ ਕੰਮ ਕਰਦੇ ਹੋ ਤਾਂ ਤੁਸੀਂ 491 ਲਈ ਐਲੀਜੀਬਲ ਹੋ ਸਕਦੇ ਹੋ ਤਾਂ ਕਿਤੇ ਨਾ ਕਿਤੇ ਨਿਊ ਸਾਊਥ ਵੇਲ ਦੇ ਸਾਰੇ ਨਾਰੋ ਜੀ ਤੇ ਹੋਰ ਸਟੇਟ ਜਾਂ ਕੁਈਨਸਲੈਂਡ ਮੂਵ ਹੋਣ ਬਾਰੇ
ਸਾਡੇ ਪੇਜ ਲਾਈਕ ਕਰੋ ਤੇ ਅਪਡੇਟ ਆਉਂਦੀ ਰਹਿੰਦੀ ਹੈ ਬਾਕੀ ਆਪਾਂ ਆਪਣੇ ਪ੍ਰੋਗਰਾਮ ਵਿੱਚ ਵੀ ਦੱਸਦੇ ਰਹਿੰਦੇ ਜੀ ਤੇ ਤੀਸਰੀ ਗੱਲ ਤੁਸੀਂ ਸਾਨੂੰ ਕਦੋਂ ਵੀ ਕਾਲ ਕਰ ਸਕਦੇ ਹੋ ਜਾਂ ਵਿਜ਼ਿਟ ਕਰ ਸਕਦੇ ਹੋ ਜੀ ਤੇ ਅਸੀਂ ਤੁਹਾਨੂੰ ਉਦੋਂ ਸਾਰੀ ਇਨਫੋਰਮੇਸ਼ਨ ਦਿੰਦੇ ਹਾਂ ਜੀ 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 ਬਿਲਕੁਲ ਜੀ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਾਂਸਲ ਇਮੀਗ੍ਰੇਸ਼ਨ ਕਾਫੀ ਲੰਬੇ ਸਮੇਂ ਤੋਂ ਬਹੁਤ ਹੀ ਵਧੀਆ ਤਰੀਕੇ ਨਾਲ ਮਾਈਗ੍ਰੇਸ਼ਨ ਜਿਹੜੀ ਸਰਵਿਸਿਜ਼ ਨੇ ਉਹ ਪ੍ਰੋਵਾਈਡ ਕਰ ਰਹੇ ਨੇ ਜੇ ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਹੈ ਉਹਨਾਂ ਕੋਲ ਤੇ ਸਕਰੀਨ ਤੇ ਜਿਹੜੀ ਟਿਕਰਿੰਗ ਹੋ ਰਹੇ ਜਿਹੜੇ ਨੰਬਰ ਹੈ ਤੁਸੀਂ ਉਹਨਾਂ ਤੋਂ ਜਿਹੜੀ ਇਨਫੋਰਮੇਸ਼ਨ ਹੈ ਨੋਟ ਡਾਊਨ ਕਰ ਸਕਦੇ ਹੋ ਤੇ ਉਹਨਾਂ ਨਾਲ ਕਿਸੇ ਵੀ ਤਰੀਕੇ ਨਾਲ ਤੁਸੀਂ ਜਿਹੜਾ ਕੰਟੈਕਟ ਹੈ ਉਹ ਕਰ ਸਕਦੇ ਹੋ ਜੀ ਤੇ ਹਾਂਜੀ ਜੀ ਅਸੀਂ ਗੱਲ ਕੀਤੀ ਸੀ ਸਟੇਟ ਨਿਊ ਸਾਊਥ ਵੇਲ ਬਾਰੇ ਜਾਂ ਤਸਮਾਨੀਆ ਬਾਰੇ ਕੀਤੀ ਸੀ ਤਸਮਾਨੀਆ ਕੁਇਨਸਲੈਂਡ ਨਿਊ ਸਾਊਥ ਵੇਲ ਮੈਲਾ ਦਾ ਵੀ ਆਰ ਆਲ ਓਵਰ ਦਾ ਪਲੇਸ ਟੂਡੇ ਜੀ ਕੁਇਨਸਲੈਂਡ ਬਾਰੇ ਮੈਂ ਥੋੜਾ ਦੱਸਣਾ ਚਾਹੂੰਗਾ ਜੀ ਕੁਇਨਸਲੈਂਡ ਦੇ ਵਿੱਚ ਹੁਣ ਇਹ ਹੈ ਜਿਹੜੇ ਆਪ ਸਾਡੇ ਅੱਜ ਦੇ ਚਾਰ ਓਕੂਪੇਸ਼ਨਲ ਸੀ ਕੁੱਕ ਸ਼ੈਫ ਮੋਟਰ ਮਕੈਨਿਕ ਤੇ ਨਰਸੀ ਜੀ ਇਹ ਸਾਰੇ ਕੁਇਨਸਲੈਂਡ ਵਿੱਚ ਅਵੇਲੇਬਲ ਨੇ ਜੀ ਤਾਂ ਕੁਇਨਸਲੈਂਡ ਦੇ ਵਿੱਚ ਰੀਜਨਲ ਦੇ ਵਿੱਚ ਜੇ ਤੁਸੀਂ 3 ਮਹੀਨੇ ਜਾ ਕੇ ਕੰਮ ਕਰਦੇ ਹੋ ਜੀ ਤਾਂ ਤੁਸੀਂ ਉੱਥੇ ਜਾ ਕੇ ਉਦੋਂ ਬਾਅਦ ਤੁਸੀਂ 1 ਸਾਲ ਦਾ ਫੁੱਲ ਟਾਈਮ ਕੰਟਰੈਕਟ ਲੈ ਕੇ 491 ਪਾ ਸਕਦੇ ਹੋ ਜੀ ਕੁੱਕ ਦੇ ਸ਼ੈਫ ਲਈ ਐਡੀਸ਼ਨਲ ਰਿਕੁਆਇਰਮੈਂਟ ਆਈ ਤੁਹਾਡੇ ਕੋਲ 1 ਸਾਲ ਐਕਸਪੀਰੀਅੰਸ ਹੋਣਾ ਚਾਹੀਦਾ ਇੰਕਲੂਡਿੰਗ 3 ਮੰਥ ਓਵਰ ਦੇਅਰ ਜੀ ਪਰ ਕੁੱਕ ਸ਼ੈਫ ਸਾਰਿਆਂ ਨੇ ਜੋਬ ਆਲਰੇਡੀ ਕੀਤਾ ਹੁੰਦਾ ਤਾਂ ਉਹ ਜ਼ਿਆਦਾ ਮੈਟਰ ਨਹੀਂ ਕਰਦਾ ਜੀ ਕਿਉਂਕਿ ਉਹ 1 ਸਾਲ ਐਕਸਪੀਰੀਅੰਸ ਸਾਰੇ ਕੋਲ ਹੁੰਦਾ ਹੀ ਆ ਤਾਂ ਤੁਸੀਂ ਉੱਥੇ ਜਾਓ 3 ਮਹੀਨੇ ਦਾ ਕੰਮ ਕਰੋ 1 ਸਾਲ ਦਾ ਕੰਟਰੈਕਟ ਲਓ ਤੇ 491 ਪਾ ਦਿਓ ਦੂਸਰੀ ਆਪਸ਼ਨ ਕੁਇਨਸਲੈਂਡ ਵਿੱਚ ਹੈਗੀ ਹੈ ਜੀ ਸਮਾਲ ਬਿਜ਼ਨਸ ਓਨਰ ਵਾਲੀ ਜੀ ਤੁਸੀਂ ਉੱਥੇ 1 ਲੱਖ ਡਾਲਰ ਦਾ ਬਿਜ਼ਨਸ ਲੈ ਕੇ ਉੱਥੇ 6 ਮਹੀਨੇ ਚਲਾ ਕੇ ਤੁਹਾਡੇ ਕੋਲ ਉਹਦੀ ਰਿਕੁਆਇਰਮੈਂਟ ਨਾਲ ਪੀਆਰ ਆ ਤੁਹਾਡੇ ਇੰਪਲੋਈ ਹੋਣੇ ਚਾਹੀਦੇ ਨੇ ਜੀ ਉਦੋਂ ਬਾਅਦ ਵੀ ਤੁਸੀਂ 491 ਪਾ ਸਕਦੇ ਹੋ ਦੈਟ ਵਿਲ ਗਿਵ ਯੂ ਉਹਦੇ ਨਾਲ ਤੁਹਾਨੂੰ ਬ੍ਰੌਡ ਰੇਂਜ ਆਫ ਓਕੂਪੇਸ਼ਨ ਦਾ ਐਕਸੈਸ ਮਿਲ ਜਾਂਦਾ ਜੀ ਉਹਦੇ ਬਾਰੇ ਮੈਨੂੰ ਲੱਗਦਾ ਆਪਾਂ ਨੂੰ ਸਪੈਸ਼ਲ ਪ੍ਰੋਗਰਾਮ ਕਰਨਾ ਪੈਣਾ ਜੀ ਇਨਫੋਰਮੇਸ਼ਨ ਦੇ ਲਈ ਤੇ ਰੂਪ ਸਿੱਧੂ ਜੀ ਸਾਨੂੰ ਪੁੱਛ ਰਹੇ ਨੇ ਵਟ ਅਬਾਊਟ 190 ਆਫ ਨਿਊ ਸਾਊਥ ਵੇਲ ਫਰੋਮ ਮੈਲਬਨ ਵਿਦ ਹਾਊ ਮੈਨੀ ਮੈਕਸਿਮਮ ਪੁਆਇੰਟਸ ਪਲੀਜ਼ ਐਡਵਾਈਸ ਥੈਂਕਸ ਰੂਪ ਜੀ ਮੈਲਬਨ 'ਚ ਰਹਿ ਕੇ ਨਿਊ ਸਾਊਥ ਵੇਲ ਦਾ ਨਹੀਂ ਮਿਲ ਸਕਦਾ ਜੀ ਤੁਹਾਨੂੰ ਉੱਥੇ ਮੂਵ ਹੋਣਾ ਪੈਣਾ ਜੀ ਤੁਹਾਡੀ ਓਕੂਪੇਸ਼ਨ ਦੇ ਹਿਸਾਬ ਨਾਲ ਆ ਜੀ ਜੇ ਐਡੀਸ਼ਨਲ ਕ੍ਰਾਈਟੀਰੀਆ ਨਹੀਂ ਹੈਗਾ ਤਾਂ 2 ਰਿਕੁਆਇਰਮੈਂਟ ਨੇ ਜੀ 6 ਮਹੀਨੇ ਦਾ ਵਰਕ 6 ਮਹੀਨੇ ਦਾ ਰੈਜ਼ੀਡੈਂਸ ਜਾਂ 1 ਮਹੀਨੇ ਦਾ ਰੈਜ਼ੀਡੈਂਸ 1 ਮਹੀਨੇ ਦਾ ਵਰਕ ਐਕਸਪੀਰੀਅੰਸ ਜੇ ਤੁਹਾਡੀ ਓਕੂਪੇਸ਼ਨ ਦੇ ਵਿੱਚ ਐਡੀਸ਼ਨਲ ਕ੍ਰਾਈਟੀਰੀਆ ਹੈਗਾ ਜੀ ਤਾਂ 6 ਮਹੀਨੇ ਰੈਜ਼ੀਡੈਂਟ ਤੇ 1 ਸਾਲ ਦਾ ਵਰਕ ਐਕਸਪੀਰੀਅੰਸ ਇਨ ਨਿਊ ਸਾਊਥ ਵੇਲ ਉਹਨਾਂ ਨੇ ਮੈਂਸ਼ਨ ਵੀ ਕੀਤਾ ਆਪਣੇ ਦੂਸਰੇ ਕਮੈਂਟ ਤੇ ਐਜ਼ ਅ ਸ਼ੈਫ ਜੇ ਸ਼ੈਫ ਦੇ ਵਿੱਚ ਜੀ 6 ਮਹੀਨੇ ਰੈਜ਼ੀਡੈਂਟ ਜਾਂ 1 ਮਹੀਨੇ ਦਾ ਐਕਸਪੀਰੀਅੰਸ 1 ਮਹੀਨੇ ਦੀ ਰੈਜ਼ੀਡੈਂਟ ਬਟ ਫਿਰ ਵੀ ਤੁਸੀਂ ਲਿਸਟ ਦੇ ਵਿੱਚ ਹੋਵੋਗੇ ਜੀ ਜੀ ਮਤਲਬ ਕਿ ਹਾਈ ਪੁਆਇੰਟ ਵਾਲੇ ਦੇ ਵੱਧ ਚਾਂਸ ਨੇ ਜੀ ਤਾਂ ਜੇ ਤੁਹਾਡੇ ਹਾਈ ਪੁਆਇੰਟ ਨਹੀਂ ਹੈਗੇ ਤਾਂ ਪਲੀਜ਼ ਕੰਸੀਡਰਿੰਗ ਮੂਵੀ ਟੂ ਪਲੀਜ਼ ਕੰਸੀਡਰ ਅਦਰ ਸਟੇਟਸ ਜੀ ਅਜੇ ਸ਼ਰਮਾ ਜੀ ਪੁੱਛ ਰਹੇ ਨੇ ਕਿ ਵਟ ਇਜ਼ ਦਾ ਪ੍ਰੋਸੈਸਿੰਗ ਟਾਈਮ ਫੋਰ ਸਬ ਕਲਾਸ 820 ਵੀਜ਼ਾ ਦੀਸ ਡੇਸ 820 ਬਹੁਤ ਕੁਇਕ ਆ ਰਹੇ ਨੇ ਜੀ ਤਕਰੀਬਨ ਮੈਨੂੰ ਲੱਗਦਾ ਜੀ 6 ਤੋਂ 8 ਮਹੀਨੇ ਦੇ ਵਿੱਚ ਉਹ ਪ੍ਰੋਸੈਸਿੰਗ ਹੋ ਰਹੀ ਹੈ ਸਾਡੀ ਔਨਸ਼ੋਰ ਜਦੋਂ ਕੋਰੋਨਾ ਕਰਕੇ ਮੈਨੂੰ ਲੱਗਦਾ ਆਫਸ਼ੋਰ ਪੋਸਟ ਬੰਦ ਨੇ ਤਾਂ ਔਨਸ਼ੋਰ ਨੂੰ ਉਹਨਾਂ ਨੇ ਬੜਾ ਪੁਸ਼ ਕੀਤਾ ਹੋਇਆ ਜੀ ਜੀ ਨਾਲ ਹੀ ਉਹਨਾਂ ਨੇ ਦੂਸਰਾ ਕਮੈਂਟ ਵੀ ਕੀਤਾ ਹੈ ਤੇ ਉਹਨਾਂ ਨੇ ਸਾਡੇ ਕੋਲ ਪੁੱਛਿਆ ਕਿ ਇਟਸ ਬੀਨ ਮੋਰ ਦੈਨ 24 ਮੰਥਸ ਸਿੰਸ ਆਈ ਹੈਵ ਲੌਂਚ ਮਾਈ ਵਾਈਫ ਪਾਰਟਨਰ ਵੀਜ਼ਾ ਸਬ ਕਲਾਸ 820 ਦੇਖੋ ਜੀ ਅਨਲੈਸ ਕਿਉਂਕਿ ਹੁਣ ਵੀ ਕਾਂਟ ਡਿਸਕਸ ਔਨ ਅ ਪਬਲਿਕ ਫੋਰਮ ਜੀ ਤੁਹਾਡੀ ਪਰਸਨਲ ਕਿਉਂ ਇੰਨਾ ਟਾਈਮ ਲੱਗਿਆ ਜੀ ਜੇ ਤੁਹਾਡੇ 24 ਮਹੀਨੇ ਹੋ ਚੁੱਕੇ ਨੇ ਕਿਤੇ ਨਾ ਕਿਤੇ ਗੁੜ ਚੀਜ਼ ਇਹ ਹੈ ਜੀ ਵੀ ਹੁਣ ਦੋਨਾਂ ਦੇ ਦੋਨੇ ਵੀਜ਼ੇ ਇਕੱਠੇ ਆਉਣਗੇ ਜੀ 820 ਅਤੇ 801 ਬਟ ਜੇ ਹਜੇ ਤੱਕ ਵੀ ਰੀਅਲੀ ਨੀਡ ਟੂ ਡਿਸਕਸ ਇਨ ਡੀਟੇਲ ਸਰ ਤੁਸੀਂ ਸਾਨੂੰ ਕਾਲ ਕਰ ਸਕਦੇ ਜੀ ਲੈਫਟ ਮੈਸੇਜ ਅਤੇ ਫਿਰ ਤੁਹਾਨੂੰ ਆਪਾਂ ਤੁਹਾਡੇ ਡਿਸਕਸ ਕਰਾਂਗੇ ਡਿਟੇਲ ਦੇ ਵਿੱਚ ਜੀ ਜੇ ਅਸੀਂ ਕੋਈ ਗੱਲਬਾਤ ਕਰੀਏ ਇਹਨਾਂ ਹੀ ਓਕੂਪੇਸ਼ਨ ਸੀ ਕਿਸੇ ਹੋਰ ਸਟੇਟ ਵਿੱਚ ਕੀ ਇਹਨਾਂ ਦੀ ਰਿਕੁਆਇਰਮੈਂਟਸ ਨੇ ਦੇਖੋ ਜੀ ਹੁਣ ਜਿਵੇਂ ਟਾਈਮ ਨਹੀਂ ਹੈ ਜ਼ਿਆਦਾ ਦੇ ਰਿਹਾ ਜੀ ਤਸਮਾਨੀਆ ਜਿਵੇਂ ਹੁਣ ਕੋਈ ਜਿਹੜਾ ਆਪਾਂ ਕਵਰ ਕਰ ਲਿਆ ਤੇ ਵਿਕਟੋਰੀਆ ਬੰਦ ਹੋ ਚੁੱਕਿਆ ਜੀ ਤੇ ਨਿਊ ਸਾਊਥ ਵੇਲ ਦੇ ਵਿੱਚ 491 ਹਜੇ ਉਹਨਾਂ ਨੇ ਖੋਲਿਆ ਨਹੀਂ ਜੀ ਤੇ ਕਿਤੇ ਨਾ ਕਿਤੇ ਜੁਲਾਈ ਦੇ ਵਿੱਚ ਉਹ ਕੈਲ ਕਰ ਰਹੇ ਨੇ ਜੁਲਾਈ ਮਿਡ ਜਾਂ ਐਂਡ ਤੱਕ ਖੋਲਣਗੇ ਇੱਥੇ ਤੀਸਰੀ ਚੀਜ਼ ਤਸਮਾਨੀਆ ਜਿਵੇਂ ਆਪਾਂ ਗੱਲ ਕਰ ਰਹੇ ਸੀ ਜੀ ਤਸਮਾਨੀਆ 'ਚ 491 ਦੀ ਕੀ ਰਿਕੁਆਇਰਮੈਂਟ ਆ ਜੀ ਤਸਮਾਨੀਆ ਦੇ ਵਿੱਚ ਹੁਣ ਉਹਦੀਆਂ ਦੀਆਂ 3-4 ਕੈਟਾਗਰੀਆਂ ਨੇ ਜੀ ਜਿਹਦੇ ਵਿੱਚ ਆਪਾਂ ਮਤਲਬ ਕਿ ਪਾ ਸਕਦੇ ਹਾਂ ਜੀ ਪਹਿਲੀ ਚੀਜ਼ ਹੈਗੀ ਹੈ ਜੀ 1 ਸਾਲ ਪੜ੍ਹਾਈ ਦੀ ਜੀ ਤੁਸੀਂ ਉੱਥੇ 1 ਸਾਲ ਜਾ ਕੇ ਪੜ੍ਹਾਈ ਕਰੋ ਜੀ ਉਦੋਂ ਬਾਅਦ ਤੁਸੀਂ 491 ਲਈ ਐਲੀਜੀਬਲ ਹੋ ਜਾਓ ਇਹਦੇ ਵਿੱਚ ਰੀਸੈਂਟਲੀ ਬੜੇ ਰਿਫਿਊਜ਼ਲ ਵੀ ਆਏ ਨੇ ਜੀ ਪਰ ਜੇ ਤੁਸੀਂ ਬਿਜ਼ਨਸ ਜਾਂ ਲੀਡਰਸ਼ਿਪ ਦਾ ਕੋਰਸ ਕਰ ਰਹੇ ਹੋ ਤਾਂ ਪਲੀਜ਼ ਆਪਣਾ ਕੋਰਸ ਚੇਂਜ ਕਰਕੇ ਕੋਈ ਵੀ ਟ੍ਰੇਡ ਦਾ ਆਪਣਾ ਕੋਈ ਇੰਜੀਨੀਅਰਿੰਗ ਨਾਲ ਰਿਲੇਟਡ ਕੋਈ ਕਮਿਊਨਿਟੀ ਹੈਲਥ ਨਾਲ ਰਿਲੇਟਡ ਇਸ ਤਰ੍ਹਾਂ ਦਾ ਕੋਰਸ ਕਰੋ ਜੀ ਤਾਂ ਕਿ ਤੁਹਾਡੇ 491 ਦੇ ਚਾਂਸਿਸ ਵੱਧ ਸਕਣ ਤੁਸੀਂ 1 ਸਾਲ ਪੜ੍ਹਾਈ ਕਰੋ ਤਾਂ ਤੁਹਾਨੂੰ ਤੁਸੀਂ ਐਲੀਜੀਬਲ ਹੋ ਉਦੋਂ ਬਾਅਦ 6 ਮਹੀਨੇ ਕੋਈ ਵੀ ਸਕਿੱਲਡ ਕੰਮ ਕਰੋ ਜੀ ਜੀ ਸਕਿੱਲਡ ਕੰਮ ਦਾ ਮਤਲਬ ਤੁਹਾਨੂੰ ਉਹਦੇ ਲਈ ਸਕਿੱਲ ਅਸੈਸਮੈਂਟ ਨਹੀਂ ਚਾਹੀਦੀ ਸਕਿੱਲਡ ਕੰਮ ਕੋਈ ਵੀ ਅਨਰਿਲੇਟਡ ਵੀ ਹੋ ਸਕਦਾ ਤੁਹਾਡੀ ਨੋਮੀਨੇਟਡ ਓਕੂਪੇਸ਼ਨ ਤੋਂ ਪਰ ਜੇ ਤੁਸੀਂ ਕੋਈ ਵੀ ਸਕਿੱਲਡ ਕੰਮ ਕਰਦੇ ਹੋ 6 ਮਹੀਨੇ ਫੁੱਲ ਟਾਈਮ ਤਾਂ ਵੀ ਤੁਸੀਂ 491 ਨਹੀਂ ਐਲੀਜੀਬਲ ਹੋ ਜੀ ਜੀ ਉਦੋਂ ਬਾਅਦ ਚੌਥੀ 1 ਕੈਟਾਗਰੀ ਉਹਨਾਂ ਦੀ ਫੈਮਿਲੀ ਜੇ ਥੋੜਾ ਕੋਈ ਭੈਣ ਭਾਈ ਮਿੱਤਰ ਮਤਲਬ ਕਿ ਉਹਨਾਂ ਦੇ ਹੈਗੇ ਨੇ ਜੀ ਪੇਰੈਂਟ ਬ੍ਰਦਰ ਸਿਸਟਰ ਚਾਈਲਡ ਆਂਟ ਅੰਕਲ ਉਹ ਗ੍ਰੈਂਡ ਪੇਰੈਂਟਸ ਜੇ ਉੱਥੇ ਰਹਿੰਦੇ ਨੇ ਜੀ 12 ਮਹੀਨੇ ਤੋਂ ਉੱਥੇ ਰਹਿ ਰਹੇ ਨੇ ਤਾਂ ਉਹ ਤੁਹਾਨੂੰ ਤਾਂ ਵੀ ਤੁਸੀਂ ਉਹਨਾਂ ਦੇ ਬੇਸ ਤੇ
6 महीने बिजनेस चलाओ तो तस्मानिया गौरमेंट नूं बिजनेस प्लैन बना के भेजो भी तुसीं ओह बिजनेस तो एक साल के थ्रैशोल्ड अमाउंट है 53,000 समथिंग जो अमाउंट है जी तुसीं ओह अमाउंट वो कमा सकते हो तां वी तुसीं 4-in-1 एलीजिबल हो जी। तो नवमल्ली जी ने सानू कमेंट किया है गुड वर्क, थैंक यू नवमल्ली जी। ये साढ़े इन्हों की एड भी स्टार जी मोटर वर्कस है ये साड़ी जी टिकरिंग चल रही है, थैंक यू नवमल्ली जी बहुत ही वधिया कमेंट वास्ते। तो इस दे नाल नाल ही सानू बलजीत जसेन गिल जी पूछ रहे हैं, हैलो सर आई अपलाइड EOI एंड नोमीनेशन फॉर 491 वीज़ा एंड इन द एंड ऑफ मार्च इन विक्टोरिया एज शेफ, एनी पॉसीबिलिटी? थैंक यू। बिल्कुल जी, जिम्मे पहला भी दसिया बलजीत जी, हौसला ना छोड़ो, 190 का कितना कि इन्होंने बंद कर ही दिता। 491 जी एप्लीकेशन पाइया ने कंसिडर कर रही ने जी, साढ़ा कल भी अप्रूवल आया, बंद होने तो बाद कल भी अप्रूवल आया तो अज भी अप्रूवल आया जी, तो हौसला ना छोड़ो जी, प्लेसिस मैनू लगता अवेलेबल है जी। ईशु शर्मा जी कह पुछ रहे हैं सर वट अबाउट ICT सिक्योरिटी स्पैशलिस्ट 180, 190 और 491 रिक्वायरमेंट्स इन साउथ ऑस्ट्रेलिया एंड मेलबर्न रीजनल एरिया प्लीज। ये अपने टॉपिक तो बहरला जी, जी आप इन ये सॉरी है जी, थोड़ा अगली बार इसको कवर करा जी थोड़े लिए जी। जी बिल्कुल जी। तो रूप सिद्धू जी, सुखजीत संधू आई थिंक वो किसी टैग कर रहे हैं, तो इस तो नाल नाल रुपिंदर खोबड़ा जी सानू सवाल कर रहे हैं कि इस डिपेंडेंट स्पाउस एलिजिबल फॉर फुल टाइम वर्क जी। डिपेंडेंट स्पाउस तुसी केड़े वीजे ते हो जी? हाँ जी रुपिंदर जी, तुहानू दसना पएगा कि तुसी केड़े वीजा ते हो, तद ही तुहानू जिहड़े अजय बांसल जी ने एडवाइस कर सकते हैं जी। तो इस तो इलावा जी निर्मल सिंह खेड़ा पूछ रहे हैं कि वैन विक्टोरिया ओपन अगेन? खेड़ा साहब ये तो जी बर्निंग क्वेश्चन है जी, तो असं एक्सपैक्ट कर रहे जी एंड ऑफ जुलाई के खुल जाना चाहिए जी, जो इन्हों के प्लेसिस तो वैसे जुलाई एक बार दोबारा तो अवेलेबल हो जाएंगे, बट हो सकता माइनर चेंजेस नाल एंड ऑफ जुलाई तक खुल जाए जी। जी बिल्कुल जी। तो ईशु शर्मा जी ने अगेन सानू टेक्स्ट किया है जी इस रिगार्डिंग कि थैंक यू सर कि थोड़ा नैक्सट सैशन जरा कदों है। तो ईशु जी ये वास्ते मैं तुम्हें दस दाँ कि असी नैक्सट जो वीक है असी जो प्रोग्राम करांगे एजुकेशन फॉर यू, बट असी डिसाइड कर लाँगे कि एजुकेशन के नाल नाल जो असी माइग्रेशन की भी थोड़ी जी इनफॉर्मेशन है प्रोवाइड करनी है, ये साढ़े जो एडवाइजर ने उन्होंने डिपेंड ट्राई करांगे जी, ताकि थोड़े सारिया क्यूरियां जिन्हें भी क्यूरियां ने जी आंसर कर सके जी, क्योंकि अज के टॉपिक से बहुत सारे क्वेश्चन से जिन्हें जो सवाल है, क्योंकि जो टाइम लिमिटेड होंगे करके जो सवाल सारे के जो जवाब देने हैं बहुत ही आई थिंक मुश्किल हो रहे हैं, पर तुसी घबराओ ना, जो कोई भी सवाल तुहाडा रह गया है, जे तुहाडा कोई भी कंसर्न है तो तुम बाजवा बांसल इमीग्रेशन से तुम जा सकते हो, तो उन्होंने कोई भी जो टॉपिक है तुसी ओरे रिलेटेड जो कोई गलबात जी कर सकते हो। तो इसके अलावा बांसल जी जो कोई होर सवाल जवाब जो थोड़ा नहीं जी बस असीं अगली बार कवर करांगे जी, ते जिवें मैं दस्सिया मेरी सर्जरी हुई है तो मैंने भी ज्यादा बोलने तो मना किया गया जी, तो ट्राई टू डू माय बेस्ट जी, बट सानू हुण खत्म करना पैना जी, ते असीं अगली बार करांगे जी प्रोग्राम जी। बिल्कुल जी, बहुत बहुत धन्यवाद तुहाडा अज जी प्रोग्राम ते आने वास्ते, ते बहुत ही यूजफुल जिहड़ी इनफॉर्मेशन है प्रोवाइड करने वास्ते, ते ऑडियंस का भी साडा प्रोग्राम अपना टाइम कढ के देखने वास्ते बहुत बहुत धन्यवाद। जे तुहानू साडा टॉपिक या साडा कोई भी प्रोग्राम तुहानू वधिया लगे होवे ते प्लीज़ साडे टॉपिक नू ते साडे प्रोग्राम नू जरूर शेयर करो, ताकि जिहड़ी जिहड़ी इनफॉर्मेशन है तुहाडे लई भी मे बी तुहाडे किसी भी भैण या भरा दे लई भी जिहड़ी काफ़ी यूजफुल साबित हो सकती है। तो मिलते हाँ जी अगली बार एक नवे प्रोग्राम दे नाल, तद तक दो इजाजत ते सेफ रहो, धन्यवाद।